दीन दयाल कृपाल अंतरजामी पूर्ण पार ब्रह्म परमेश्वर वाहिगुरु अकाल पुरख स्वरूप सच्चे पातशाह हाजरा हजूर जहरा जहूर सर्ब कला भरपूर अंतरजामी सुखां दे सागर वाहिगुरु अकाल पुरख स्वरूप सच्चे पातशाह धन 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 सतगुरु गरीब नवाज सच्चे पातशाह धन धन श्री गुरु ग्रंथ साहिब जी महाराज बड़े ही प्यार नाल सारियां सिख संगतां दोवें हाथ जोड़ के गज के कहो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सच्चे पातशाह जी दी महान पवित्र पावन हाजरी विखे सोभाए मान सतगुरु जी दी प्यारी साजी नवाजी गुरु रूप गुरु खालसा संगत जी आप जी बड़े ही प्यार नाल सतगुरु जी दी पवित्र पावन हाजरी विच सज के बैठे हो गुरबाणी जी का पाठ आप जी ने प्यार दे नाल सरवण किया है। आओ सारिया सिख संगत दोवें हाथ जोड़ के अदब सत्कार सहित गज के फतेह बुलाओ जी वाहिगुरु जी का खालसा वाहिगुरु जी की फतेह। लड़ीवार कथा धन गुरु अमरदास साहब सच्चे पातशाह जी दी आप जी बड़े ही प्यार नाल सरवण कर रहे हो। श्री गुरु अमरदास साहब जी गोइंदवाल साहब विखे सुभाईमान हन। एक तपा है जेड़ा बड़ा लोभी है ते लोभी है पर लोकां नूं बड़ी निम्रता धारण करके विखाउंदा है भी मेरे तो वध चंगा होर कोई नहीं है। उत्तों गुरु साहब जी दी उह निंदिया करदा है ते गुरु साहब जी ने उहदा सच फिर दुनिया दे सामने जिवें लै के आंदा वो आप जी ने कल प्रसंग सरवण किया जी। श्री गुरु रामदास साहब जी ने बाणी विच लिखिया तपा ना होवी अंदरों लोभी नित माया नो फिरै जजमालिया। तपा ना होवै अंदरों लोभी महाराज कहन लगे लोभी बंदा तपा नहीं हैगा लोभी है। संगत जी असी संसारी बंदे हाँ जे बंदे विच लोभ है ते घट्टो घट नहीं ते बंदा धर्मात्मा बनन दा ते ना विखावा करे। अपने आप नूं वड्डियां सदाउणा ते पल्ले कुछ भी ना होना ये गल बड़ी माड़ी है। हजूर महाराज गरीब नवाज सच्चे पातशाह जी ने जिवें वरतारा वरताया वो सारा आप जी ने सुनिया। गुरु रामदास साहब जी ने बाणी विच ओह सलोक दर्ज कर दिता उस तपे दे नाल की होया है। ये हुण आप जी कथा सारी सरवण कर चुके हो हुण इहदे तो अगे आपां कथा सरवण करनी है। प्यार सत्कार दे नाल दोवें हथ जोड़ के गज के कहो धन धन श्री गुरु अमरदास साहिब जी महाराज धन धन श्री गुरु अमरदास साहिब जी महाराज धन धन श्री गुरु अमरदास साहिब जी महाराज धन श्री गुरु अमरदास। सब सिख संगत गज के आखो जी सतनाम श्री वाहे गुरु साहिब जी। चौपाई अपर कथा अब सुनो अगारी। हजूर गरीब नवाज सच्चे पातशाह जी दी अगों कथा कवि संतोख सिंह जी कहिंदे सुनो। श्री सतगुरु महात्म भारी। सच्चे पातशाह जी दा बड़ा वड्डा महात्म है बड़ा वड्डा जस है धन श्री गुरु अमरदास साहिब सच्चे पातशाह जी दा। एक खत्री थो प्रेमा नाम। एक खत्री सीगा जी जिदा नाम सीगा भाई प्रेमा। हाँ जी मात पिता नह प्राता ताम। कोई ओदी माता पिता भैन भराई दुनिया दा कोई भी सका संबंधी सी ना जेड़ा ओ नहीं सी है ओदा जी। हाँ जी कुष्ट शरीर बिखे रुज भयो। असल विच माड़ियां आदतां करके क्यों माता पिता चाला मार गए भैन भरा कोई है नहीं सी माड़ियां आदतां करके माया भी खत्म हो गई ते प्रेमे दा शरीर भी कौड़ी हो गया जी। हाँ जी अधिक दरिद्री सो होए गयो। गरीब भी बहुत ज़्यादा जी ओ हुण कौड़ भी है ते गरीब भी है जी। हाँ जी हाथ पाद गर कै गिर परे। इथों तक ओदा बुरा हाल हो गया
हाथ पैर गल गए जी उहदे जी, ते निदे गल नहीं गए जी, हाथ पैर गल के धरती ते डिग गए जी। ना हाथ सीगे ना पैर सीगे जी। हाँ जी, को नह निकट होन दे खरे, हुण ना हाथ है ना पैर है, बाकी शरीर ते कोड़ है। ते प्यारियो, एहो जे बंदे नू नेड़े कौन लगन देंदा जी? कोई नेड़े ना लाए उन्हूं अपने जी। हाँ जी, वेख अमंगल पिखत गिलान, भयानक रूप वेख के ना जी उहदा, ते गलान पैदा होंदी लोकां दे मन विच, नफरत पैदा हो जांदी ਉਹਦਾ ਭਿਆਨਕ ਰੂਪ ਵੇਖ ਕੇ ਜੀ। ਹਾਂਜੀ, ਮੱਖੀ ਬਿੰਦਰ ਸੰਗ ਨਿਤ ਠਾਨ, ਮੱਖੀਆਂ ਉਹਨੂੰ ਚਿੰਬੜੀਆਂ ਰਹਿੰਦੀਆਂ ਜੀ। ਹੁਣ ਕੋੜ ਸੀਗਾ, ਮੱਖੀਆਂ ਨੇ ਤਾਂ ਬਹਿਣਾ ਹੀ ਸੀਗਾ। ਕੋੜ ਕੀ ਹੁੰਦਾ ਜੀ? ਸਰੀਰ ਸਾਰਾ ਜ਼ਖਮਾਂ ਨਾਲ ਭਰ ਜਾਣਾ, ਪਾਕ ਵਗਦੀ ਰਹਿਣੀ, ਸਰੀਰ ਦਾ ਬੁਰਾ ਹਾਲ ਹੋ ਜਾਣਾ। ਮੱਖੀਆਂ ਬੈਠਦੀਆਂ ਰਹਿੰਦੀਆਂ ਜੀ ਉਹਦੇ ਸਰੀਰ 'ਤੇ। ਹਾਂਜੀ, ਗੱਲ ਮਹਿਬਾਨ ਦੇ ਉਹ ਪਾਟ ਮਾਟੀ ਵਾਸਨ, ਗੱਜ ਕੇ ਆਖੋ ਸੰਗਤ ਜੀ, ਉਹਦੇ ਉੱਤੇ ਕਿਸੇ ਨੇ ਦਇਆ ਕਰਕੇ ਨਾ, ਤਰਸ ਕਰਕੇ ਉਹਦੇ ਗਲ ਵਿੱਚ ਮਿੱਟੀ ਦਾ ਭਾਂਡਾ ਬੰਨ੍ਹ ਦਿੱਤਾ ਜੀ, ਬਿਲਕੁਲ ਗਲੇ ਦੇ ਲਾਗੇ, ਤਾਂ ਕਿ ਮੁੱਖ ਉਹਦਾ ਭਾਂਡੇ ਵਿੱਚ ਪੈ ਜਾਵੇ, ਅਤੇ ਜਿਹੜਾ ਕੋਈ ਉਹਨੂੰ ਭੀਖ ਦੇਵੇ ਉਹ ਪ੍ਰਸ਼ਾਦਾ ਛੱਕ ਸਕੇ ਜੀ। ਹੱਥ ਨਹੀਂ ਸੀ ਨਾ ਜੀ ਹੈਗੇ ਜੀ ਉਹਦੇ ਜੀ। ਹਾਂਜੀ, ਠਾਂਡੋ ਹੋਏ ਆਏ ਕੋ ਪਾਸਨ, ਹੁਣ ਉਹ ਗਲ 'ਚ ਭਾਂਡਾ ਲਟਕਾਇਆ ਜੀ, ਕੋਈ ਇੱਕ ਅੱਧੀ ਰੋਟੀ ਪਾ ਦਿੰਦਾ ਉਹ ਖਾ ਲੈਂਦਾ, ਸਰੀਰ ਜਵਾਨੀ ਦਾ, ਪਰ ਨੇੜੇ ਨਹੀਂ ਕੋਈ ਆਉਂਦਾ ਜੀ। ਗੱਜ ਕੇ ਆਖੋ ਵਾਹਿਗੁਰੂ। ਇਹ ਹੁੰਦੇ ਤੇ ਕਰਮਾਂ ਦੀ ਗਤੀ ਹੈ ਜੀ ਸਾਰੀ ਜੀ। ਇਸੇ ਕਰਕੇ ਮਹਾਰਾਜ ਬਾਣੀ 'ਚ ਕਹਿੰਦੇ, ਬੰਦਿਆ ਚੰਗੇ ਕਰਮ ਕਰ, ਚੰਗੇ ਕਰਮ ਕਰ, ਨੇਕ ਕਰਮ ਕਰ, ਤੇਰਾ ਬਚਾਅ ਹੋ ਜਾਏਗਾ। ਬੜਾ ਬੁਰਾ ਹਾਲ ਜੀ ਉਹਦਾ। ਹਾਂਜੀ, ਬੈਠਿਓ ਕਿਸਰ ਕਿਸਰ ਕਰ ਚੱਲ ਹੈ, ਬੈਠ ਕੇ ਨਾ ਤੇ ਕਿਸਰ ਕਿਸਰ ਕੇ ਚੱਲਦਾ ਜੀ। ਤੁਸੀਂ ਅੰਦਾਜ਼ਾ ਲਾਓ ਵੀ ਕੋੜ ਕਰਕੇ ਪੈਰ ਜਿਹੜੇ ਉਹ ਗਲ ਕੇ ਵੱਖ ਹੋ ਗਏ ਜੀ, ਅਤੇ ਘੜੀਸ ਘੜੀਸ ਕੇ ਤੁਰਦਾ ਜੀ ਉਹ ਆਪਣੇ ਸਰੀਰ ਨੂੰ। ਹਾਂਜੀ, ਕਰ ਕੋ ਦਇਆ ਟੂਕ ਤਹਿ ਘੱਲ ਹੈ, ਕਿਸੇ ਦੇ ਮਨ ਵਿੱਚ ਦਇਆ ਆ ਜਾਣੀ, ਉਹਨੇ ਉਹਦੇ ਉਹ ਭਾਂਡੇ ਦੇ ਵਿੱਚ ਨਾ ਕੋਈ ਰੋਟੀ ਦਾ ਟੁਕੜਾ ਪਾ ਦੇਣਾ ਪ੍ਰਸ਼ਾਦੇ ਦਾ ਵੀ। ਹਾਂਜੀ, ਇਸ ਵਿਧ ਆਪਣੋ ਸਮੋਂ ਬਿਤਾਵੇ, ਇਸ ਤਰੀਕੇ ਨਾਲ ਉਹ ਆਪਣਾ ਸਮਾਂ ਬਤੀਤ ਕਰਦਾ ਜੀ। ਬੜਾ ਬੁਰਾ ਹਾਲ, ਨਾ ਕੋਈ ਅੱਗੇ ਨਾ ਕੋਈ ਪਿੱਛੇ, ਸੰਸਾਰ 'ਚ ਇਕੱਲਾ ਪੈ ਗਿਆ। ਚਲੋ ਇਕੱਲੇ ਪੈਣਾ ਗੱਲ ਹੋਰ ਹੈ, ਜਿਹੜਾ ਕਸ਼ਟ ਉਹਦੇ ਸਰੀਰ 'ਤੇ ਆ ਗਿਆ ਉਹ ਤਾਂ ਬਹੁਤ ਬੁਰਾ ਜੀ। ਹਾਂਜੀ, ਦਿਉਸ ਜਾ ਮਨੀ ਸੰਕਟ ਪਾਵਹਿ, ਦਿਨ ਰਾਤ ਮੱਖੀਆਂ ਉਹਦੇ ਸਰੀਰ 'ਤੇ ਬੈਠੀਆਂ ਰਹਿੰਦੀਆਂ, ਬੜਾ ਦੁਖੀ ਹੁੰਦਾ ਜੀ ਉਹ ਜੀ। ਹਾਂਜੀ, ਜਿਸ ਟਿੱਗ ਹੋਏ ਤ੍ਰਿਸਕਾਰ ਰਹਿ ਸੋਏ, ਜਿਸ ਟਿੱਗ ਹੋਏ ਤ੍ਰਿਸਕਾਰ ਰਹਿ ਸੋਏ, ਜਿਹਦੇ ਕੋਲ ਜਾਂਦਾ ਨਾ ਜੀ ਉਹਨੂੰ ਨਫ਼ਰਤ ਕਰਦਾ ਅਤੇ ਮਾੜੇ ਬੋਲ ਬੋਲ ਕੇ ਉਹਨੂੰ ਦੂਰ ਕਹਿੰਦਾ ਵੀ ਇੱਥੋਂ ਦੂਰ ਹੋ ਜਾ। ਗੱਜ ਕੇ ਆਖੋ ਵਾਹਿਗੁਰੂ। ਸੰਗਤ ਜੀ, ਇੱਕ ਗੱਲ ਪੱਕੀ ਚੇਤਾ ਰੱਖਿਓ, ਇਹੋ ਜਿਹਾ ਬੰਦਾ ਤੁਹਾਡੇ ਸਾਹਮਣੇ ਆਵੇ, ਜੇ ਕੁਝ ਦੇ ਨਹੀਂ ਸਕਦਾ ਬੰਦਾ ਤਾਂ ਮਾੜੇ ਬੋਲ 'ਤੇ ਨਾ ਬੋਲੇ ਜੀ, ਉਹਦਾ ਤਿਰਸਕਾਰ 'ਤੇ ਨਾ ਕਰੇ। ਇਹਦਾ ਹਰ ਕੋਈ ਤਿਰਸਕਾਰ ਕਰਦਾ, ਦੇਖਣ ਭੀ ਨਾ ਕਰੇ ਤਿਸ ਕੋਏ, ਕੋਈ ਵੇਖਣਾ ਵੀ ਨਹੀਂ ਪਸੰਦ ਕਰਦਾ ਜੀ ਉਹਨੂੰ ਜੀ, ਵੀ ਵੇਖ ਹੀ ਲਈਏ ਉਹਦੇ ਵੱਲ, ਕੋਈ ਵੇਖਦਾ ਹੀ ਨਹੀਂ ਉਹਦੇ ਵੱਲ ਜੀ। ਹਾਂਜੀ, ਤਿੰਨ ਗੁਰ ਮਹਿਮਾ ਸੁਣੀ ਕਨੇਰੀ, ਗੱਜ ਕੇ ਆਖੋ ਵਾਹਿਗੁਰੂ। ਉਸ ਪ੍ਰੇਮੇ ਕੋੜੀ ਨੇ ਨਾ ਜੀ, ਕਿਸੇ ਦੇ ਕੋਲੋਂ ਤੁਰਦਿਆਂ ਫਿਰਦਿਆਂ ਲੋਕ ਮਹਾਰਾਜ ਦੀਆਂ ਸਿਫਤਾਂ ਕਰਦੇ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀਆਂ, ਉਹਨੇ ਮਹਾਰਾਜ ਦੀ ਸਿਫਤ ਸੁਣ ਲਈ ਵੀ ਇਸ ਦੁਨੀਆਂ 'ਚ ਰੱਬ ਹੈ, ਰੱਬ ਹੈ। ਗੋਇੰਦਵਾਲ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਰੱਬ ਹੈਗਾ। ਹਾਂਜੀ, ਜਨਮ ਰੰਕ ਜਿਮ ਸੁਰ ਤਰ ਕੇਰੀ, ਉਹਨੂੰ ਬੜੀ ਖੁਸ਼ੀ ਹੋਈ ਜੀ ਵੀ ਰੱਬ ਹੈ, ਗੋਇੰਦਵਾਲ ਸਾਹਿਬ 'ਚ ਰਹਿੰਦੇ ਆ ਮਹਾਰਾਜ, ਮੇਰਾ ਭਲਾ ਕਰਨਗੇ। ਹਾਂਜੀ, ਸੁਣ ਸੁਣ ਜਸ ਕੋ ਹੁਲ ਸਹਿ ਮਨ ਮਹਿ, ਮਹਾਰਾਜ ਦਾ ਜਸ ਸੁਣ ਕੇ ਨਾ ਉਹਨੂੰ ਬੜੀ ਖੁਸ਼ੀ ਹੋਈ ਜੀ ਮਨ 'ਚ। ਹਾਂਜੀ,
ਕਿਰਪਨ ਮਹਾਜਮ ਆਮਦ ਧਨ ਮੈਂ। ਇੰਨੀ ਖੁਸ਼ੀ ਹੋਈ ਵੀ ਬੜਾ ਕੰਜੂਸ ਬੰਦਾ ਹੋਵੇ ਤੇ ਉਹਨੂੰ ਇੱਕਦਮ ਮਾਇਆ ਮਿਲ ਜੇ ਜੀ। ਅਜੇ ਗੁਰੂ ਸਾਹਿਬ ਨਹੀਂ ਮਿਲੇ ਪਿਆਰਿਓ, ਅਜੇ ਇਹਨੇ ਗੁਰੂ ਸਾਹਿਬ ਦਾ ਨਾਮ ਹੀ ਸੁਣਿਆ ਤੇਰੇ ਹਿਰਦੇ ਨੂੰ ਠੰਡ ਪਹੁੰਚ ਗਈ ਜੀ। ਇੱਕ ਗੱਲ ਚੇਤਾ ਰੱਖਿਓ, ਜਿੱਥੇ ਕੋਈ ਕਿਤੇ ਕਿਸੇ ਦਾ ਭਲਾ ਹੋਣਾ ਹੈ ਜੀ, ਜਿੱਥੇ ਕੋਈ ਕਿਤੇ ਕਿਸੇ ਦਾ ਸੰਬੰਧ ਜੁੜਿਆ, ਕਈ ਵਾਰੀ ਉਹਦਾ ਨਾਮ ਸੁਣਦਿਆਂ ਹੀ ਬੰਦੇ ਨੂੰ ਸ਼ਾਂਤੀ ਮਿਲ ਜਾਂਦੀ, ਮਿਲਿਆ ਭਾਵੇਂ ਨਾ ਹੀ ਹੋਵੇ ਜੀ। ਹੁਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਕਦੀ ਗਿਆ ਨਹੀਂ ਹੈ, ਪਰ ਇਹਨੇ ਮਹਾਰਾਜ ਦਾ ਨਾਮ ਹੀ ਸੁਣਿਆ ਤੇ ਇਹਨੂੰ ਸ਼ਾਂਤੀ ਮਿਲੀ ਜੀ। ਹਾਂਜੀ, ਵਧਿਓ ਪ੍ਰੇਮ ਔਰ ਗਾਵਤ ਗੀਤ। ਹੁਣ ਇਹਦਾ ਮਨ 'ਚ ਪ੍ਰੇਮ ਵੱਧ ਗਿਆ। ਗੋਇੰਦਵਾਲ ਸਾਹਿਬ ਬੜੀ ਦੂਰ ਹੈ, ਪਰ ਮਨ 'ਚ ਸੋਚਦਾ ਮੈਂ ਮਹਾਰਾਜ ਦੇ ਕੋਲ ਜਾਣਾ। ਹਾਂਜੀ, ਧਰੈ ਧਿਆਨ ਠਹਿਰਾ ਵਹਿ ਚੀਤ। ਗੀਤ ਗਾਉਂਦਾ ਜੀ, ਗੀਤ ਗਾਉਂਦਾ ਜੀ, ਧਿਆਨ ਮਹਾਰਾਜ ਦਾ ਧਾਰਦਾ, ਕੋਲ ਨਹੀਂ ਆਇਆ ਮਹਾਰਾਜ ਦੇ ਅਜੇ ਜੀ। ਹਾਂਜੀ, ਉਮ ਗਹਿ ਪ੍ਰੇਮ ਪੁਕਾਰ ਹੈ ਉੱਚੋ, ਹਾਂਜੀ ਸੁਣ ਸੁਣ ਆਵੈ ਊਚ ਨ ਰੁਨੀਚੋ। ਗੱਜ ਕੇ ਆਖੋ, ਸੱਚੇ ਪਾਤਸ਼ਾਹ ਜੀ ਦੇ ਬਾਰੇ ਉੱਚੀ ਉੱਚੀ ਗੀਤ ਗਾਉਂਦਾ ਧੰਨ ਗੁਰੂ ਅਮਰਦਾਸ ਸਾਹਿਬ। ਧੰਨ ਗੁਰੂ ਅਮਰਦਾਸ ਸਾਹਿਬ ਕਹਿੰਦਾ, ਸੁਣ ਸੁਣ ਆਵੈ ਊਚਰੋ ਨੀਚੋ। ਅਮੀਰ ਗਰੀਬ ਇਹਦੇ ਕੋਲ ਇਹਦਾ ਗੀਤ ਸੁਣ ਕੇ ਆਉਂਦਾ ਜੀ। ਹਾਂਜੀ, ਮਨ ਕੀ ਉਕਤੀ ਕਰੈ ਉਚਾਰ, ਪ੍ਰੇਮ ਮਗਨ ਕੋ ਲਹਿ ਨਾ ਸਾਰ। ਕਿਉਂ ਦੁਖੀ ਸੀਗਾ ਜੀ, ਜਦੋਂ ਬੰਦਾ ਦੁਖੀ ਹੁੰਦਾ ਨਾ ਜੀ, ਉਦੋਂ ਮਨ ਜਿਹੜਾ ਉਹ ਜ਼ਿਆਦਾ ਜੁੜਦਾ ਜੀ। ਸੁੱਖ ਵਿੱਚ ਰੱਬ ਦਾ ਨਾਮ ਲੈਣਾ ਬੜਾ ਔਖਾ ਹੈਗਾ ਜੀ। ਸੁੱਖ ਵਿੱਚ ਤਾਂ ਗੁਰੂ ਘਰ ਆਉਣਾ ਔਖਾ ਹੋ ਜਾਂਦਾ ਬੰਦੇ ਵਾਸਤੇ, ਨਾਮ ਲੈਣ ਦੀ ਤਾਂ ਗੱਲ ਹੀ ਛੱਡੋ ਜੀ। ਇਹ ਦੁਖੀ ਸੀਗਾ, ਜੋ ਇਹਦੇ ਮਨ ਵਿੱਚ ਆਉਣਾ ਇਹਨੇ ਉੱਚੀ ਉੱਚੀ ਗਾਈ ਜਾਣੇ, ਨਾ ਹੱਥ ਨਾ ਪੈਰ ਤੇ ਗੱਲ 'ਚ ਭਾਂਡਾ ਵੱਜਾ ਜੀ। ਹਾਂਜੀ, ਰਾਗ ਕਵਿਤ ਨਾ ਬਾਣੀ ਜਨ। ਇਹ ਕੋਈ ਕਿਹੜਾ ਰਾਗ ਇਹਨੂੰ ਆਉਂਦਾ ਸੀਗਾ ਵੀ ਸਿੱਖਿਆ ਸੀ, ਕੋਈ ਕਵਿਤਾ ਨਹੀਂ ਆਉਂਦੀ, ਕੋਈ ਬਾਣੀ ਪੜ੍ਹਨੀ ਨਹੀਂ ਆਉਂਦੀ। ਹਾਂਜੀ, ਬਿਨ ਜਾਣੇ ਹੀ ਬਦਨ ਬਖਨ ਹੈ। ਪਰ ਜੋ ਇਹਦੇ ਮੁੱਖ 'ਚ ਆਉਣਾ ਨਾ ਜੀ, ਇਹਨੇ ਬੋਲੀ ਜਾਣਾ ਜੀ, ਬੋਲੀ ਜਾਣਾ ਜੀ। ਹਾਂਜੀ, ਕਹਿ ਦ੍ਰਿਸ਼ਟਾਂਤ ਬਾਖ ਕਸ਼ ਮੋਟਾ। ਕਵੀ ਸੰਤੋਖ ਸਿੰਘ ਕਹਿੰਦੇ, ਮੈਂ ਜੋ ਉਹ ਕਹਿੰਦਾ ਸੀ ਨਾ, ਇੱਕ ਮੋਟੀ ਜਿਹੀ ਗੱਲ ਤੁਹਾਨੂੰ ਦੱਸਦਾ। ਹਾਂਜੀ, ਮੁਝ ਅਬਲੱਦਾ ਗਿਆ ਛੋਟਾ। ਕੀ ਕਹਿੰਦਾ ਹੈ? ਗਿਆ ਕ ਛੋਟਾ ਲੱਦਾ, ਮੇਰਾ ਗਿਆ ਕ ਛੋਟਾ ਲੱਦਾ। ਗੱਜ ਕੇ ਆਖੋ, ਵਾਹਿਗੁਰੂ। ਗਿਆ ਕ ਛੋਟਾ ਲੱਦਾ, ਮੇਰਾ ਗਿਆ ਕ ਛੋਟਾ ਲੱਦਾ। ਕ ਛੋਟਾ ਕੀ ਹੁੰਦਾ ਹੈ ਜੀ? ਕ ਛੋਟਾ, ਜਿਵੇਂ ਗੁਰਮੁਖਾਂ ਦੱਸਿਆ ਸਾਧ ਸੰਗਤ ਜੀ, ਕਛਹਿਰੇ ਨੂੰ ਕ ਛੋਟਾ ਕਹਿੰਦੇ ਆ, ਉਹ ਬੰਦੇ ਦੀ ਇੱਜ਼ਤ ਹੈ। ਇਹ ਕਹਿੰਦਾ, ਮੇਰਾ ਗਿਆ ਕ ਛੋਟਾ ਲੱਦਾ, ਜਿਹੜੀ ਮੇਰੀ ਇੱਜ਼ਤ ਗਵਾਚ ਗਈ ਸੀ ਨਾ ਦੁਨੀਆਂ ਦੇ ਲੋਕੋ, ਮੈਨੂੰ ਗੁਰੂ ਅਮਰਦਾਸ ਸਾਹਿਬ ਨਹੀਂ ਲੱਭੇ, ਮੈਨੂੰ ਆਪਣੀ ਗਵਾਚੀ ਹੋਈ ਇੱਜ਼ਤ ਲੱਭ ਗਈ ਹੈ ਜੀ। ਹਾਂਜੀ, ਸੁਣੋ ਜਹਾਨਾ ਕਹੋ ਬਡੇਰ। ਹਾਂਜੀ, ਗਿਆ ਕ ਛੋਟਾ ਲੱਦਾ ਫੇਰ। ਸੁਣੋ ਜਹਾਨਾ ਕਹੋ ਬਡੇਰ, ਹੇ ਭਾਈ ਮੇਰੀ ਗੱਲ ਸੁਣ ਲਓ, ਗਿਆ ਕ ਛੋਟਾ ਲੱਦਾ, ਮੇਰਾ ਗਿਆ ਕ ਛੋਟਾ ਲੱਦਾ, ਮੇਰੀ ਗਵਾਚੀ ਹੋਈ ਇੱਜ਼ਤ ਮੈਨੂੰ ਵਾਪਸ ਮਿਲ ਗਈ ਹੈ। ਹਾਂਜੀ, ਜਬ ਕਬ ਪ੍ਰੇਮ ਹਿਰਦੈ ਅਧਿਕਾਵੈ। ਜਦੋਂ ਇਹਦੇ ਮਨ 'ਚ ਪ੍ਰੇਮ ਆਉਣਾ ਨਾ, ਬਹੁਤਾ ਹੀ ਪ੍ਰੇਮ ਆਉਣਾ, ਇਹਨੇ ਫਿਰ ਉੱਚੀ ਉੱਚੀ ਗਾਉਣਾ, ਮੇਰਾ ਗਿਆ ਕ ਛੋਟਾ ਲੱਦਾ, ਮੇਰਾ ਗਿਆ ਕ ਛੋਟਾ ਲੱਦਾ। ਲੱਦਾ ਮਤਲਬ ਲੱਭ ਗਿਆ। ਹਾਂਜੀ, ਗਿਆ ਕ ਛੋਟਾ ਲੱਦਾ ਗਾਵੈ। ਉਦੋਂ ਹੀ ਫਿਰ ਦਇਆ ਗਿਆ ਕ ਛੋਟਾ ਲੱਦਾ ਕਹਿੰਦਾ ਹੈ। ਸੁਣ ਸੁਣ ਹੱਸੈ ਸੋ ਆਪਸ ਮਾਹੇ। ਲੋਕ ਸੁਣਦੇ ਆ, ਹੁਣ ਲੋਕਾਂ ਨੂੰ ਕੀ ਪਤਾ ਵੀ ਗਿਆ ਕ ਛੋਟਾ ਲੱਦਾ ਕੀ ਚੀਜ਼ ਹੈ। ਲੋਕ ਸੁਣਦੇ ਆ ਤੇ ਸੁਣ ਸੁਣ ਕੇ ਹੱਸਦੇ ਆ, ਇਹ ਕੀ ਗਾਉਂਦਾ ਹੈ? ਹਾਂਜੀ, ਪਾਣੀ ਆਨ ਆਨ ਦੇ ਤਾਹੇ। ਤੇ ਕਿਸੇ ਦੇ ਮਨ 'ਚ ਦਇਆ ਆ ਜਾਣੀ, ਉਹਦੇ ਟੁੱਟੇ ਵਾਹਿਗੁਰੂ ਉਸ ਭਾਂਡੇ ਦੇ ਵਿੱਚ ਪਾਣੀ ਪਾ ਆਉਣਾ, ਇਹਨੇ ਪਾਣੀ ਪੀ ਲੈਣਾ ਜੀ। ਅੰਨ ਪਾ ਆਉਣਾ, ਇਹਨੇ ਅੰਨ ਖਾ ਲੈਣਾ ਜੀ।
ਹਾਂਜੀ ਸਤਿਗੁਰ ਕੋ ਸਿਮਰਤ ਚਿਤ ਚਾਹਤ ਹੁਣ ਇਹਦਾ ਮਹਾਰਾਜ ਨਾਲ ਪਿਆਰ ਵੱਧ ਗਿਆ ਜੀ ਧੰਨ ਗੁਰੂ ਅਮਰਦਾਸ ਜੀ ਦੇ ਨਾਲ ਹਾਂਜੀ ਦਰਸ਼ਨ ਪਾਵੋ ਬਹੁਤ ਉਮਾਹਤ ਮਨ ਵਿੱਚ ਸੋਚਣ ਲੱਗਾ ਮੈਂ ਮਹਾਰਾਜ ਦੇ ਦਰਸ਼ਨ ਕਿਵੇਂ ਪ੍ਰਾਪਤ ਕਰਾਂਗਾ ਗੱਜ ਕੇ ਆਖੋ ਵਾਹਿਗੁਰੂ ਹਾਂਜੀ ਸੰਗ ਨਿਤੰਬਨ ਕਿਸਰਤ ਚੱਲ ਹੈ ਹਾਂਜੀ ਪਲ ਪਲ ਪ੍ਰੇਮ ਕਲਾ ਪ੍ਰਤਿਪਾਲ ਹੈ ਤੇ ਸੰਗਤ ਜੀ ਇਹ ਗੋਇੰਦਵਾਲ ਸਾਹਿਬ ਨੂੰ ਤੁਰ ਪਿਆ ਜੀ ਪਿਆਰਿਓ ਇੱਕ ਗੱਲ ਧਿਆਨ ਨਾਲ ਸੁਣਿਓ ਜਿਨ੍ਹਾਂ ਕੋਲ ਪੈਰ ਨੇ ਤੇ ਜਿਨ੍ਹਾਂ ਕੋਲ ਮਾਇਆ ਗੱਡੀਆਂ ਸ਼ੁਕਰ ਕਰਿਆ ਕਰੋ ਅਸੀਂ ਗੁਰੂ ਘਰ ਆ ਰਹੇ ਹਾਂ ਜੀ ਇਹਦੇ ਕੋਲ ਪੈਰ ਨਹੀਂ ਹੈਗੇ ਇਹਦੇ ਕੋਲ ਹੱਥ ਨਹੀਂ ਹੈਗੇ ਆਪਣੇ ਆਪ ਨੂੰ ਘਸੀੜਦਾ ਹੋਇਆ ਤੁਰ ਪਿਆ ਜੀ ਲਾਹੌਰ ਦਾ ਰਹਿਣ ਵਾਲਾ ਸੀਗਾ ਜੀ ਹਾਂਜੀ ਚਿਤਵਤ ਮੈਂ ਗੁਰ ਦਰਸ਼ਨ ਪਾਉ ਹੁਣ ਉਹ ਘਸੀੜਦਾ ਹੋਇਆ ਤੋਂ ਜਾਂਦਾ ਜੀ ਤੇ ਮਨ ਚ ਸੋਚਦਾ ਮੈਂ ਕਦੋਂ ਦਰਸ਼ਨ ਪ੍ਰਾਪਤ ਕਰਾਂਗਾ ਹਾਂਜੀ ਆਦ ਬਿਆਦ ਅਗ ਓਗਨ ਸਾਉ ਮੇਰੇ ਕੀਤੇ ਹੋਏ ਪਾਪ ਜਿਹੜੇ ਉੱਥੇ ਜਾ ਕੇ ਦੂਰ ਹੋਣਗੇ ਪਿਆਰਿਓ ਬੰਦਾ ਮਾੜਾ ਕਰਮ ਕਰ ਤੇ ਬੈਠਦਾ ਤੇ ਇੱਕ ਗੁਰਮੁਖ ਦੇ ਬੋਲ ਹੈ ਉਹ ਕਹਿੰਦੇ ਜੇ ਤੂੰ ਮਾੜਾ ਕੰਮ ਕਰ ਬੈਠਾ ਹੈ ਨਾ ਤੇ ਹੁਣ ਤਿਆਰ ਰਹਿ ਉਹਦਾ ਫਲ ਵੀ ਭੋਗਣਾ ਪੈਣਾ ਕਹਿਣ ਲੱਗੇ ਤਿਆਰ ਰਹਿ ਤਿਆਰੀ ਕਰਨੀ ਸ਼ੁਰੂ ਕਰ ਦੇ ਇਹ ਸੋਚਦਾ ਵੀ ਮੇਰਾ ਉਹ ਪਾਪ ਜਿਹੜੇ ਮੈਂ ਕੀਤੇ ਉਹ ਨਾ ਸੌਣ ਛੇਤੀ ਹਾਂਜੀ ਜੋ ਗੁਰਮਗ ਕੋ ਮਿਲ ਢੁੱਲ ਚੱਲੇ ਹਾਂਜੀ ਕਿਉਂ ਨਹਿ ਭੁਗਤ ਮੁਕਤ ਫਲ ਫਲੇ ਭਾਈ ਸੰਤੋਖ ਸਿੰਘ ਕਹਿੰਦੇ ਉਹ ਪਿਆਰਿਓ ਜਿਹੜਾ ਗੁਰੂ ਦੇ ਰਸਤੇ ਨਿਮਰਤਾ ਦੇ ਨਾਲ ਤੁਰ ਪੈਂਦਾ ਹੈ ਨਾ ਮੁਕਤੀਆਂ ਭੁਗਤੀਆਂ ਉਹਨੂੰ ਮਿਲਦੀਆਂ ਹੀ ਮਿਲਦੀਆਂ ਨੇ ਜੀ ਛੋਟੀਆਂ ਮੋਟੀਆਂ ਚੀਜ਼ਾਂ ਦੀ ਤੇ ਸੰਗਤ ਦੀ ਗੱਲ ਹੀ ਕੋਈ ਨਹੀਂ ਹੈਗੀ ਜੀ ਮੁਕਤੀ ਮਿਲਦੀ ਹੈ ਹਾਂਜੀ ਚਿਰੰਕਾਲ ਮੈਂ ਚੱਲ ਕਰ ਆਇਓ ਲੰਮਾ ਸਮਾਂ ਲੱਗਾ ਇਹਨੂੰ ਘਸੀੜਦੇ ਘਸੀੜਦੇ ਆਉਂਦਿਆਂ ਤੇ ਰਸਤੇ 'ਚ ਕੀ ਗਾਉਂਦਾ ਆਉਂਦਾ ਹੈ ਗਿਆ ਕ ਛੋਟਾ ਲੱਭਦਾ ਮੇਰਾ ਗਿਆ ਕ ਛੋਟਾ ਲੱਦਾ ਗਿਆ ਕ ਛੋਟਾ ਮੇਰਾ ਗਿਆ ਛੋਟਾ ਲੱਦਾ ਇਹ ਗਾਉਂਦਾ ਗਾਉਂਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵੱਲ ਆ ਰਿਹਾ ਹੈ ਹਰ ਖਿਓ ਜਨ ਨਹਿਵੇਂ ਨਿਧ ਸੁਖ ਪਾਇਓ ਤੇ ਚੱਲਦਿਆਂ ਚੱਲਦਿਆਂ ਆਪਣੇ ਆਪ ਨੂੰ ਘਸੀੜਦਿਆਂ ਘਸੀੜਦਿਆਂ ਲਾਹੌਰ ਤੋਂ ਆਪਣੇ ਆਪ ਨੂੰ ਘਸੀੜਦਾ ਹੋਇਆ ਗੋਇੰਦਵਾਲ ਸਾਹਿਬ ਪਹੁੰਚ ਗਿਆ ਜੀਗੇ ਜੀ ਹਾਂਜੀ ਸਤਿਗੁਰ ਕੇ ਦਰਬਾਰ ਅਗਾਰੀ ਬੜਾ ਖੁਸ਼ ਹੋਇਆ ਜੀ ਬੜਾ ਖੁਸ਼ ਹੋਇਆ ਜੀ ਤੇ ਪਿਆਰਿਓ ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਦੇ ਅੱਗੇ ਹਾਂਜੀ ਲਈ ਧੂਲ ਤਰ ਸ਼ਰਧਾ ਭਾਰੀ ਅੱਗੇ ਬਹਿ ਗਿਆ ਮੱਥਾ ਥੱਲੇ ਲਾਇਆ ਹੱਥ ਕੋਲ ਨਹੀਂ ਹੈ ਵੀ ਹੱਥ ਧਰਤੀ ਨੂੰ ਲਾ ਕੇ ਧੂੜ ਮੱਥੇ 'ਤੇ ਲਾਵਾਂ ਜੀ ਮੈਂ ਫਿਰ ਬੇਨਤੀ ਕਰਾਂ ਹੱਥ ਪੈਰ ਕੋਲ ਨੇ ਪਿਆਰਿਓ ਰੱਜ ਰੱਜ ਕੇ ਮਹਾਰਾਜ ਦੀ ਅਤੇ ਗੁਰੂ ਦੀਆਂ ਸੰਗਤਾਂ ਦੀ ਸੇਵਾ ਕਰ ਲਈਏ ਮੁੜ ਪਤਾ ਨਹੀਂ ਸਮਾਂ ਬਣਦਾ ਕਿ ਨਹੀਂ ਬਣਦਾ ਮਨੁੱਖਾ ਸਰੀਰ ਹੀ ਨਹੀਂ ਮਿਲਦਾ ਜੀ ਮੱਥਾ ਲਾਇਆ ਧੂੜ ਲਈ ਸੰਗਤ ਦੀ ਇਹਨੇ ਜੀ ਹਾਂਜੀ ਸਿਰ ਮੁਖ ਪਰ ਸਗਰੇ ਤਨ ਫੇਰੀ ਆਪਣੇ ਮੁਖ ਨੂੰ ਚੰਗੀ ਤਰ੍ਹਾਂ ਸੰਗਤ ਦੀ ਧੂੜ ਵਿੱਚ ਲਾਇਆ ਜੀ ਇਹਨੇ ਹਾਂਜੀ ਬੈਠ ਰਹਿਓ ਤਹਿ ਕੇਤਕ ਬੇਰੀ ਉੱਥੇ ਕੁਝ ਸਮਾਂ ਬੈਠਾ ਰਿਹਾ ਸਤਿਗੁਰਾਂ ਦੇ ਦਰਵਾਜ਼ੇ ਦੇ ਅੱਗੇ ਜੀ ਹਾਂਜੀ ਆਵਤ ਜਾਤ ਸਿੱਖ ਜੋ ਐ ਹੈ ਆਉਂਦਿਆਂ ਜਾਂਦਿਆਂ ਸਿੱਖ ਵੇਖਦੇ ਆ ਆ ਹੁਣ ਸਮਾਂ ਟਲ ਗਿਆ ਪਹਿਲਾਂ ਬੜੇ ਭਿਖਾਰੀ ਬੈਠੇ ਹੁੰਦੇ ਸੀਗੇ ਜੀ ਦਰਬਾਰ ਸਾਹਿਬ ਜਾਈਦਾ ਸੀ ਇਹੋ ਜਿਹੇ ਬੜੇ ਬੈਠੇ ਹੁੰਦੇ ਸੀਗੇ ਜੀ ਆਉਂਦਿਆਂ ਜਾਂਦਿਆਂ ਲੋਕ ਵੇਖਦੇ ਸਨ ਇਹਨੂੰ ਜੀ ਹਾਂਜੀ ਅਵਲੋਕਤ ਇਸ ਕੋ ਬਚ ਕਹਿ ਹੈ ਆਉਂਦਿਆਂ ਜਾਂਦਿਆਂ ਲੋਕ ਗੱਲਾਂ ਕਰਦੇ ਸਨ ਤੇ ਇੰਜ ਕਹਿੰਦੇ ਸਨ ਜੀ ਹਾਂਜੀ ਗੁਰਦਰਸ਼ਨ ਕੁਸ਼ਟੀ ਨਹਿ ਪਾਵੇ ਗੱਜ ਕੇ ਆਖੋ ਕਹਿੰਦੇ ਸੀ ਭਾਈ ਇਹਨੂੰ ਅੰਦਰ ਨਹੀਂ ਜਾਣ ਦੇਣਾ ਦਰਬਾਰ ਦੇ ਕਿਉਂ ਕੋੜੀ ਹੈ ਸੰਗਤ ਦੇ ਵਿੱਚ ਰੋਗ ਨਾ ਫੈਲੇ ਹਾਂਜੀ ਤਉ ਪਾਵੇ ਜੇ ਆਪ ਬੁਲਾਵੇ ਤੇ ਜੇ ਮਹਾਰਾਜ ਕਹਿਣ ਫਿਰ ਇਹ ਅੰਦਰ ਆ ਸਕਦਾ ਉਂਝ ਨਹੀਂ ਆ ਸਕਦਾ ਹਾਂਜੀ
ਸੁਣ ਕੇ ਸ਼ੋਕਾਰਤ ਚਿਤ ਹੋਵਾ। ਹੁਣ ਉਹ ਸੁਣ ਕੇ ਬੜਾ ਚਿੰਤਤ ਹੋ ਗਿਆ ਵੀ ਮੈਂ ਤਾਂ ਮਸਾਂ ਹੀ ਇੱਥੇ ਪਹੁੰਚਿਆ, ਹੁਣ ਪਤਾ ਲੱਗਾ ਵੀ ਅੰਦਰ ਨਹੀਂ ਮੈਂ ਜਾ ਸਕਦਾ। ਹਾਂਜੀ, ਜੇ ਅਬ ਮੋਹੇ ਨਾ ਦਰਸ਼ਨ ਹੋਵਾ। ਸੋਚਦਾ ਵੀ ਜੇ ਇੱਥੇ ਆ ਕੇ ਵੀ ਮੈਨੂੰ ਸੱਚੇ ਪਾਤਸ਼ਾਹ ਦੇ ਦਰਸ਼ਨ ਨਹੀਂ ਹੋਣੇ। ਹਾਂਜੀ, ਆਵਨ ਸ਼ਰਮ ਬਾਦ ਹੋਏ ਮੇਰਾ, ਤੇ ਮੇਰਾ ਆਉਣਾ ਤੇ ਵਿਅਰਥ ਹੋ ਗਿਆ ਨਾ। ਲਾਹੌਰ ਤੋਂ ਤੁਰ ਕੇ ਗੋਇੰਦਵਾਲ ਸਾਹਿਬ ਆਉਣਾ ਬੜੀ ਵੱਡੀ ਗੱਲ ਹੈ, ਇਹ ਤੇ ਆਪਣੇ ਆਪ ਨੂੰ ਘਸੀੜਦਾ ਹੋਇਆ ਆ ਜੀ। ਹਾਂਜੀ, ਭਇਓ ਨਾ ਫਲ ਪ੍ਰਾਪਤ ਦੁੱਖ ਘੇਰਾ, ਤੇ ਸੋਚਦਾ ਵੀ ਮੇਰੇ ਆਉਣ ਦਾ ਫਲ ਤੇ ਮੈਨੂੰ ਕੋਈ ਵੀ ਨਹੀਂ ਮਿਲਿਆ ਜੀ। ਹਾਂਜੀ, ਮੈਂ ਨਿਰਭਾਗ ਜਹਾਂ ਚਹਿ ਜਾਊ, ਨਿਫਲ ਤਹਾਂ ਨਹੀਂ ਕੁਛ ਪਾਉ। ਗੱਜ ਕੇ ਆਖੋ। ਤੇ ਤੁਸੀਂ ਨਾ ਕਈ ਬੰਦਿਆਂ ਨੂੰ ਇਹ ਗੱਲ ਕਰਦਿਆਂ ਸੁਣਿਆ ਹੋਏਗਾ, ਉਹ ਕਹਿੰਦੇ ਜੀ ਸਾਡੀ ਤੇ ਕਿਸਮਤ ਹੀ ਮਾੜੀ ਹੈਗੀ ਹੈ। ਕਈ ਬੰਦਿਆਂ ਨੂੰ ਸੁਣਿਆ ਹੋਏਗਾ ਜੀ, ਉਹ ਕਹਿੰਦੇ ਸਾਡੀ ਕਿਸਮਤ ਹੀ ਮਾੜੀ ਹੈ, ਜਿੱਧਰ ਜਾਈਏ ਸਾਨੂੰ ਫਲ ਹੀ ਨਹੀਂ ਮਿਲਦਾ। ਪਰ ਪਿਆਰਿਓ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਭਰੋਸੇ ਬੇਨਤੀ ਕਰਨ ਲੱਗਾ, ਇੱਥੇ ਉਹ ਵੀ ਆ ਜੇ ਜਿਹਦੀ ਕਿਸਮਤ ਮਾੜੀ ਹੈ, ਗੁਰੂ ਸਾਹਿਬ ਮਿਹਰ ਕਰਦੇ ਉਹਦੀ ਕਿਸਮਤ ਵੀ ਵਧੀਆ ਹੋ ਜਾਂਦੀ ਹੈ ਜੀ। ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ, ਜੇ ਇੱਥੇ ਆ ਕੇ ਕਿਸਮਤਾਂ ਨਹੀਂ ਵਧੀਆ ਹੋਣੀਆਂ ਤਾਂ ਕਿੱਥੇ ਹੋਣੀਆਂ ਜੀ। ਇੱਥੇ ਆ ਕੇ ਭਾਗ ਨਹੀਂ ਬਣਨੇ ਤਾਂ ਕਿੱਥੇ ਆ ਕੇ ਬਣਨੇ ਜੀ। ਗੱਜ ਕੇ ਆਖੋ ਵਾਹਿਗੁਰੂ। ਇਹ ਸੋਚਣ ਲੱਗਾ ਮੈਂ ਨਿਰਭਾਗ ਜਹਾਂ ਚਹਿ ਜਾਊ, ਨਿਫਲ ਹੈ ਤਾਹਾਂ ਨਹੀਂ ਕੁਛ ਪਾਊ। ਮੈਂ ਜਿੱਥੇ ਜਾਂਦਾ ਮੈਨੂੰ ਫਲ ਹੀ ਨਹੀਂ ਮਿਲਦਾ, ਕਹਿੰਦਾ ਮਾੜੇ ਭਾਗਾਂ ਵਾਲਾ ਮੈਂ। ਹਾਂਜੀ, ਬਿਨ ਦਰਸ਼ਨ ਗਮਨੋ ਕਿਤ ਨਾਹੀ। ਪਰ ਕੋਈ ਪੂਰਬਲਾ ਚੰਗਾ ਸੰਸਕਾਰ ਉੱਥੇ ਹੀ ਬੈਠ ਗਿਆ, ਮਨ 'ਚ ਸੋਚ ਲਿਆ ਵੀ ਜਿੰਨਾ ਚਿਰ ਤੱਕ ਮੈਨੂੰ ਦਰਸ਼ਨ ਨਹੀਂ ਹੋਣਗੇ ਮੈਂ ਜਾਣਾ ਹੀ ਕਿਤੇ ਨੇ ਜੀ। ਹਾਂਜੀ, ਕਹਿ ਮਰ ਰਹੋ ਇਸੀ ਥਲ ਮਾਹੀ। ਬਹੁਤੀ ਗੱਲ ਹੈ ਨਾ, ਇੱਥੇ ਬੈਠਾ ਬੈਠਾ ਮਰ ਜਾਵਾਂਗਾ ਪਰ ਜਾਵਾਂਗਾ ਨਹੀਂ। ਗੱਜ ਕੇ ਆਖੋ ਵਾਹਿਗੁਰੂ। ਬਸ ਪਿਆਰਿਓ, ਇਹੋ ਜਿਹੀ ਦ੍ਰਿੜਤਾ ਚਾਹੀਦੀ ਹੈ। ਸਰੀਰ ਤਿਆਗ ਦਿਆਂਗੇ ਪਰ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾਣਾ ਜੀ। ਮਾਫ਼ ਕਰਿਓ, ਅੱਜ ਐਸੇ ਬੰਦੇ ਵੀ ਹੈਗੇ ਆ ਜਿਹੜੇ ਮਹੀਨੇ ਦੇ 20,000 ਦੇ ਲਾਲਚ ਦੇ ਕੇ ਬੰਦਿਆਂ ਕੋਲੋਂ ਧਰਮ ਪਰਿਵਰਤਨ ਕਰਾਈ ਜਾਂਦੇ ਜੀ, ਪਰ ਗੁਰੂ ਦੇ ਸਿੱਖ ਆਪਣੇ ਗੁਰੂ ਦਾ ਦਰ ਨਹੀਂ ਛੱਡਦੇ। ਤੇਰੀ ਭਗਤ ਨਾ ਛੋਡੋ ਭਾਵੇਂ ਲੋਕ ਹੱਸੈ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਦੇ ਬਾਰੇ ਪ੍ਰੇਮਾ ਕੋੜੀ, ਸਰੀਰ 'ਤੇ ਕੋੜ ਹੈ, ਮੱਖੀਆਂ ਉੱਤੇ ਬੈਠੀਆਂ ਨੇ, ਮੁੱਖ ਭਿਆਨਕ ਹੈ, ਹੱਥ ਵੀ ਗਲ ਕੇ ਡਿੱਗ ਗਏ ਆ, ਪੈਰ ਵੀ ਗਲ ਕੇ ਡਿੱਗ ਗਏ ਆ ਜੀ। ਹਾਂਜੀ, ਤਿੱਖ ਜੀਵਨ ਅਬ ਨਾ ਸੌ ਪ੍ਰਾਨ। ਕਹਿਣ ਲੱਗਾ ਇੱਥੇ ਬੈਠਿਆਂ ਆਪਣੇ ਸਰੀਰ ਨੂੰ ਨਾਸ ਕਰ ਦਿਆਂਗਾ ਪਰ ਗੁਰੂ ਦਾ ਦੜ ਨਹੀਂ ਛੱਡ ਕੇ ਜਾਵਾਂਗਾ। ਗੱਜ ਕੇ ਆਖੋ। ਹਾਂਜੀ, ਗੁਰ ਕੇ ਦਰ ਪਰ ਪਰੋਂ ਸਥਾਨ, ਇੱਥੇ ਪਿਆ ਹੀ ਰਵਾਂਗਾ। ਕੋਈ ਚੁੱਕ ਕੇ ਪਰਾਂ ਕਰਦੇ ਤੇ ਗੱਲ ਵੱਖਰੀ ਹੈ, ਮੁੜ ਫਿਰ ਘਸੀੜਦਾ ਘਸੀੜਦਾ ਇੱਥੇ ਹੀ ਆ ਜਾਵਾਂਗਾ। ਹਾਂਜੀ, ਦ੍ਰਿੜ ਕਰ ਪ੍ਰੇਮ ਬਿਰਥਿਓ ਅਰ ਦਰ ਮੰਗੈ। ਤੇ ਗੁਰਮੁਖੋ, ਪ੍ਰੇਮ ਪੂਰਾ ਪੱਕਾ ਕਰਕੇ ਨਾ ਮਹਾਰਾਜ ਦੇ ਦਰਬਾਰ ਅੱਗੇ ਬਹਿ ਗਿਆ ਜੀ। ਹਾਂਜੀ, ਸਨਮੁਖ ਬੈਠਾ ਨੈ ਥਲ ਤਿਆਗੈ, ਤੇ ਸਾਹਮਣੇ ਬੈਠਾ ਜੀ, ਦਰ ਨਹੀਂ ਛੱਡਦਾ। ਗੱਜ ਕੇ ਆਖੋ ਵਾਹਿਗੁਰੂ। ਜਿਵੇਂ ਆ ਮਹਾਰਾਜ ਦਾ ਦਰਬਾਰ ਹੈ, ਜਿਹੜਾ ਮੇਨ ਦਰਵਾਜ਼ਾ ਹੈ ਨਾ ਬਾਹਰ ਜੋੜੇ ਘਰ ਤੋਂ ਬਾਹਰ, ਸਮਝੋ ਉੱਥੇ ਬਹਿ ਗਿਆ ਜੀ, ਜਾਂਦਾ ਨਹੀਂ ਕਿਤੇ ਹੋਰ ਜੀ। ਭਾਈ ਗੁਰਦਾਸ ਜੀ ਕਹਿੰਦੇ, ਸਿੱਖਾ ਜਿਵੇਂ ਜੋੜਾ ਪਿਆ ਰਹਿੰਦਾ ਤੂੰ ਵੀ ਪਿਆ ਰਹਿ, ਕਦੀ ਨਾ ਕਦੀ ਮਾਲਕ 'ਤੇ ਪਾਏਗਾ ਨਾ। ਜੋੜਾ ਆਪੇ ਤੁਰ ਕੇ ਨਹੀਂ ਕਿਤੇ ਜਾਂਦਾ, ਪਰ ਜੇ ਮਾਲਕ ਹੋਵੇ ਤਾਂ ਜੋੜਾ ਬੜੀ ਦੂਰ ਦੂਰ ਸੈਰ ਵੀ ਕਰਕੇ ਆ ਜਾਂਦਾ ਜੀ। ਉਹ ਕਹਿੰਦੇ ਜਿਵੇਂ ਜੋੜਾ ਪਿਆ ਰਹਿੰਦਾ ਮਾਲਕ ਦਾ ਦਰ ਨਹੀਂ ਛੱਡਦਾ, ਤੂੰ ਵੀ ਜਾ ਨਾ ਕਿਤੇ। ਹਾਂਜੀ, ਪ੍ਰੇਮ ਵਿਸਾਲ ਗੁਰੂ ਮਹਿ ਧਰੇ। ਇਹਨੇ ਫਿਰ ਮਹਾਰਾਜ ਦੇ ਪ੍ਰਥਾਏ ਪ੍ਰੇਮ ਧਾਰਨ ਕਰ ਲਿਆ, ਕਿਉਂ ਧੱਕੇ ਬਹੁਤ ਪਏ ਸਨ ਨਾ ਜ਼ਿੰਦਗੀ ਵਿੱਚ। ਹਾਂਜੀ,
ਮੁਖ ਤੇ ਨਿਤ ਗੁਰ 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 ਕਰੇ ਆਪਣੇ ਮੁਖ ਤੇ ਬੈਠਾ ਵਾਹਿਗੁਰੂ ਬੈਠਾ ਉੱਥੇ ਆਪਣੇ ਮੁਖ ਤੋਂ ਵਾਹਿਗੁਰੂ ਕਰੀ ਜਾਂਦਾ ਧੰਨ ਗੁਰੂ ਅਮਰਦਾਸ ਜੀ ਧੰਨ ਗੁਰੂ ਅਮਰਦਾਸ ਜੀ ਕਰੀ ਜਾਂਦਾ ਜੀ ਹਾਂਜੀ ਕਬ ਕਬ ਗਾਵਹਿ ਉੱਚੀ ਧੁਨ ਤੇ ਕਦੀ ਕਦੀ ਨਾ ਬੜੀ ਉੱਚੀ ਉੱਚੀ ਗਾਉਂਦਾ ਜੀ ਹਾਂਜੀ ਆਵਤ ਜਾਤ ਸਿੱਖ ਸਭ ਸੁਣਤੇ ਆਉਂਦਿਆਂ ਜਾਂਦਿਆਂ ਇਹਦੀਆਂ ਉੱਚੀ ਉੱਚੀ ਆਵਾਜ਼ਾਂ ਜਿਹੜੀਆਂ ਉਹ ਸੁਣਦੀਆਂ ਜੀ ਲੋਕਾਂ ਨੂੰ ਕੀ ਗਾਉਂਦਾ ਹੈ ਗਾਇਆ ਕਛੋਟਾ ਲੱਦਾ ਗਾਵੇ ਬਹੁਤ ਉੱਚੀ ਜ਼ੋਰ ਲਾ ਕੇ ਨਾ ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਬਾਰੇ ਕਹਿੰਦਾ ਹੈ ਗਾਇਆ ਕਛੋਟਾ ਲੱਦਾ ਮੇਰਾ ਗਾਇਆ ਕਛੋਟਾ ਲੱਦਾ ਪਿਆਰਿਓ ਇੱਕ ਗੱਲ ਚੇਤਾ ਰੱਖਿਓ ਇਹਦੀ ਇੱਜ਼ਤ ਨਹੀਂ ਸੀ ਰਹੀ ਇਹ ਕਹਿੰਦਾ ਮੈਨੂੰ ਗੁਰੂ ਅਮਰਦਾਸ ਸਾਹਿਬ ਨਹੀਂ ਮਿਲੇ ਗੁਰੂ ਅਮਰਦਾਸ ਸਾਹਿਬ ਜੀ ਦੇ ਰੂਪ ਵਿੱਚ ਮੈਨੂੰ ਮੇਰੀ ਗਵਾਚੀ ਹੋਈ ਇੱਜ਼ਤ ਵਾਪਸ ਮਿਲ ਗਈ ਹੈ ਅਤੇ ਜਿਹੜਾ ਜਿਹੜਾ ਕਹੇਗਾ ਗੁਰੂ ਸਾਹਿਬ ਉਹਦੇ 'ਤੇ ਵੀ ਮਿਹਰ ਕਰ ਦਿੰਦੇ ਜੀ ਹਾਂਜੀ ਉੱਚੇ ਟੇਰਤ ਗੁਰੂ ਸੁਣਾਵੇ ਬੜੀ ਉੱਚੀ ਬੋਲਦਾ ਤਾਂ ਕਿ ਮੇਰੀ ਆਵਾਜ਼ ਉੱਚੀ ਉੱਚੀ ਬੋਲਦਿਆਂ ਦੀ ਅੰਦਰ ਬੈਠੇ ਸੱਜੇ ਗੁਰੂ ਅਮਰਦਾਸ ਜੀ ਤੱਕ ਪਹੁੰਚ ਜਾਵੇ ਜੀ ਹਾਂਜੀ ਖਰੇ ਆਨ ਹੋਵਤ ਸੁਣ ਪਾਹੂ ਲੋਕ ਜਦੋਂ ਸੁਣਦੇ ਆ ਇਹਦੇ ਕੋਲ ਆ ਕੇ ਖਲੋ ਜਾਂਦੇ ਆ ਹਾਂਜੀ ਕਹਿ ਕਹਿ ਪੁਨੇ ਗਵਾ ਇਸ ਤਾਹੂ ਤੇ ਕਿਉਂ ਪ੍ਰੇਮ ਨਾਲ ਬੋਲਦਾ ਸੀ ਨਾ ਅੰਦਰੋਂ ਪ੍ਰੇਮ ਨਾਲ ਬੋਲਦਾ ਸੀ ਦੁਖੀ ਬੋਲਦਾ ਸੀ ਪੁਕਾਰ 'ਚ ਬੋਲਦਾ ਸੀ ਲੋਕਾਂ ਨੂੰ ਇਹਦਾ ਗਾਉਣਾ ਚੰਗਾ ਲੱਗਣ ਲੱਗ ਪਿਆ ਜੀ ਉਹ ਕਹਿਣ ਦੁਬਾਰਾ ਬੋਲ ਕੇ ਸੁਣਾਈ ਜਿਹੜਾ ਕੀ ਬੋਲਿਆ ਜੀ ਇਹ ਫਿਰ ਦੁਬਾਰਾ ਬੋਲ ਕੇ ਸੁਣਾਉਂਦਾ ਜੀ ਹਾਂਜੀ ਕਹੇ ਨਰਕ ਕਹਿ ਪੁਨ ਪੁਨ ਗਾਵਹਿ ਕਹੇ ਨਰਨ ਕਹਿ ਪੁਨ ਪੁਨ ਗਾਵਹਿ ਲੋਕਾਂ ਦੇ ਕਹਿਣ 'ਤੇ ਬਾਰ ਬਾਰ ਉੱਚੀ ਉੱਚੀ ਗਾਉਂਦਾ ਗਾਇਆ ਕਛੋਟਾ ਲੱਦਾ ਮੇਰਾ ਗਾਇਆ ਕਛੋਟਾ ਲੱਦਾ ਹਾਂਜੀ ਚਹਿਤ ਦਰਸ ਦਿਨ ਰਾਤ ਬਿਤਾਵਹਿ ਬਸ ਦਰਸ਼ਨਾਂ ਦੀ ਇੱਛਾ ਦਿਨ ਰਾਤ ਉੱਥੇ ਗੁਰੂ ਦੇ ਦਰਵਾਜ਼ੇ ਅੱਗੇ ਪਿਆ ਜੀ ਜੇ ਕੋਈ ਉਹਦੇ ਉਸ ਮਿੱਟੀ ਦੇ ਭਾਂਡੇ 'ਚ ਜਿਹੜਾ ਗਲ ਨਾਲ ਬੱਜਾ ਵਿੱਚ ਕੁਝ ਪਾ ਦਿੰਦਾ ਤੇ ਛੱਕ ਲੈਂਦਾ ਨਹੀਂ ਤੇ ਭੁੱਖਾ ਹੀ ਪਿਆ ਰਹਿੰਦਾ ਜੀ ਹਾਂਜੀ ਪੂਰਬ ਜਨਮ ਮਹਾ ਮੈਂ ਪਾਪੀ ਲੋਕਾਂ ਵਾਹਿਗੁਰੂ ਉੱਚੀ ਉੱਚੀ ਗਾਉਂਦਾ ਕੀ ਕਹਿੰਦਾ ਹੈ ਉਹ ਪਿਆਰਿਓ ਮੈਂ ਪਿਛਲੇ ਜਨਮਾਂ ਦਾ ਪਾਪੀ ਬੈਠਾ ਹੋਇਆ ਜਿਹਦਾ ਮੈਨੂੰ ਹੁਣ ਦੁੱਖ ਲੱਗਾ ਆ ਕੇ ਹਾਂਜੀ ਜਿਸ ਤੇ ਆਦਰ ਵਿਆਦ ਵਿੱਚ ਸੰਤਾਪੀ ਜਿਹਦੇ ਕਰਕੇ ਮੈਂ ਦੁੱਖ ਸਹਿ ਰਿਹਾ ਇੰਨਾ ਦੁਖੀ ਹਾਂ ਹਾਂਜੀ ਸਭ ਜਗ ਦਰਸਤ ਗੁਰ ਕੋ ਨੀਤ ਸਾਰਾ ਜਗ ਗੁਰੂ ਦੇ ਦਰਸ਼ਨ ਕਰਦਾ ਹੈ ਮੋਹੇ ਨਾ ਮਿਲੇ ਸੋ ਤਰਸਤ ਚੀਤ ਪਰ ਮੈਂ ਨਹੀਂ ਕਰ ਸਕਦਾ ਗੱਜ ਕੇ ਆਖੋ ਵਾਹਿਗੁਰੂ ਗੁਰਮੁਖੋ ਭਾਗਾਂ ਵਾਲੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ ਭਾਗ ਨਾ ਹੋਣ ਜ਼ੋਰ ਲਾ ਕੇ ਵੇਖ ਲਓ ਬੈਠਾ ਹੀ ਨਹੀਂ ਜਾਣਾ ਜੀ ਗੱਜ ਕੇ ਆਖੋ ਵਾਹਿਗੁਰੂ ਭਾਗਾਂ ਵਾਲੇ ਹੋ ਦੂਰੋਂ ਚੱਲ ਕੇ ਵੀ ਆ ਕੇ ਬਹਿ ਗਏ 'ਚ ਨਹੀਂ ਕਿਸਮਤ ਵਿੱਚ ਹੈਗਾ ਅਤੇ ਬੰਦਾ ਨਹੀਂ ਬਹਿ ਸਕਦਾ ਜੀ ਉਹ ਕਹਿੰਦਾ ਮੈਂ ਕਿੰਨੇ ਮਾੜੇ ਭਾਗਾਂ ਵਾਲਾ ਜੱਗ ਸਾਰਾ ਅੰਦਰ ਜਾ ਸਕਦਾ ਮੈਂ ਕੋੜੀ ਅੰਦਰ ਨਹੀਂ ਜਾ ਸਕਦਾ ਹਾਂਜੀ ਇਸ ਤੇ ਆਸ਼ੋ ਥਾਨ ਨਾ ਆਨ ਕਬਹੂ ਤੋ ਹੋਏ ਹੈ ਅਗਹਾਨ ਪਰ ਪਿਆ ਪਿਆ ਸੋਚਦਾ ਜੇ ਮੈਂ ਇੱਥੋਂ ਵੀ ਚਲੇ ਗਿਆ ਤਾਂ ਫਿਰ ਮੈਂ ਕਿਤੇ ਵੀ ਮਾਫ਼ ਨਹੀਂ ਹੋ ਸਕਦਾ ਇਹਦੇ ਤੋਂ ਵਧੀਆ ਥਾਂ ਹੀ ਕੋਈ ਨਹੀਂ ਹੈਗੀ ਜਿੱਥੇ ਬੰਦੇ ਦੇ ਪਾਪ ਦੂਰ ਹੋ ਜਾਣ ਹਾਂਜੀ ਗੁਰਦਰ ਕੋ ਅਬ ਤਿਆਗੋ ਨਾਹੀ ਬਸ ਆਹ ਨਿਸ਼ਚਾ ਸਾਰਿਆਂ ਦੇ ਅੰਦਰ ਚਾਹੀਦਾ ਗੁਰਦਰ ਕੋ ਅਬ ਤਿਆਗੋ ਨਾਹੀ ਪਿਆ ਪਿਆ ਸੋਚਦਾ ਮੈਂ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ ਜੀਵਤ ਮ੍ਰਿਤਕ ਕਹਿ ਦੁੱਖ ਮਾਹੀ ਵੱਧ ਤੋਂ ਵੱਧ ਮਾਰੀ ਜਾਵਾਂਗਾ ਨਾ ਪਿਆ ਪਿਆ ਮਰ ਜਾਵਾਂਗਾ ਪਰ ਮੈਂ ਹੁਣ ਗੁਰੂ ਅਮਰਦਾਸ ਜੀ ਦਾ ਦਰ ਨਹੀਂ ਛੱਡਣਾ ਜੀ ਹਾਂਜੀ ਰਹੋ ਸ਼ਰਣ ਮੈਂ ਚਿਤਵੈ ਐਸੇ ਰਹੋ ਸ਼ਰਣ ਮੈਂ ਚਿਤਵਤ ਐਸੇ ਇਹ ਸੋਚਦਾ ਮੈਂ ਮਹਾਰਾਜ ਜੀ ਦੇ ਸ਼ਰਨ ਵਿੱਚ ਰਹਿਣਾ ਹੈ ਹਾਂਜੀ ਆਵਹਿ ਲੋਕ ਕਹਾਵਹਿ ਤੈਸੇ ਉਹ ਬਸ ਲੋਕ ਆਉਂਦੇ ਆ ਲੋਕ ਆ ਕੇ ਕਹਿੰਦੇ ਬੋਲੀ ਜਿਹੜਾ ਜੋ ਪਹਿਲਾਂ ਬੋਲਦਾ ਸੈਂ ਸਾਰਿਆਂ ਦੇ ਕਹਿਣ 'ਤੇ ਨਾਲੇ ਰੋਂਦਾ ਨਾਲੇ ਉੱਚੀ ਉੱਚੀ ਬੋਲਦਾ ਗਾਇਆ ਕਛੋਟਾ ਲੱਦਾ
मेरा गया कु छोटा लद्दा। हाँ जी, पानी आन दया कर देत, बैठो रहे सुदर्शन हेत। एक दिन, दो दिन, कई दिन हो गए ए बारों में बैठा है। हाँ जी, कबे कष्ट ते प्रेम बिरतंता। कदी फिर शरीर नू कष्ट भी हुंदा ना, कोड़ है ना, कोड़ी बंदा ना जी सौ नहीं सकता जी। गज के आखो वाहिगुरु, कोड़ बड़ा भयानक दुख है, सारे शरीर ते हो जाता, लक लाएगा लक दुखेगा। कोड़ी बंदा सौ नहीं सकता, मखियां उत्ते आके बहिंदियां, कपड़े भी नहीं कोड़ी बंदा पा सकता जी, वो कपड़े घिसरदे है जी, दुख होर हुंदा जी, कदी कदी कष्ट बड़ा वध जांदा जी। है बोलत बोलत भूम गिरंता, ते बोलदियां बोलदियां धरती ते डिग जांदा जी, पैर ते है ही नहीं नाल जी। है परयो रहै रोदन के ठान, ओ टेढ़ा जा पया रहिंदा है, रोंदा रहिंदा है, दर नहीं छड्डदा जी। हाँ जी, गुर दर्शन को अत हित जानत, बस एहो ही अरदासां भी मैनू महाराज दे दर्शन हो जान। प्यारियो, महाराज संगतां दे धूड़ विच बिठा के दे करम कट रहे है, पता गुरु अमरदास जी नूं भी है भी बाहर बैठा है। हाँ जी, इम व्याकुल को देखत दखत को, इस तरीके नाल जदों सिख उहनूं बिलकदा वेखदे है ना। हाँ जी, सिख दया कर द्रव तै चित को, गुर सिखां दा चित जिहड़ा उह द्रवी भूत हो जांदा, मन पिघल जांदा, मन च दया आउंदी उहनूं वेख के, उह रोंदा कलपदा। हाँ जी, अर्ज गुजारत गुरु अगारी, किसे सिख ने आ के महाराज श्री गुरु अमरदास जी नूं उहदी बेनती कीती आ के। हाँ जी, इक कुश्ती जिस तन दुख भारी, सच्चे पातशाह एक कोड़ी बैठा है बाहर, ना हाथ ना पैर, महाराज सारे शरीर ते कोड़ है, बड़ा ही दुख पा रहा है। हाँ जी, पर यो रहे रावर के द्वारे, सच्चे पातशाह आप जी दे दरवाजे दे अगे पया है महाराज। हाँ जी, गावत गीत हसावत सारे, उच्ची उच्ची गीत गाउंदा है महाराज, जिन्हां नूं उहदे गीत दी समझ नहीं आउंदी उह सुन सुन हसदे है, इह की बोलदा है। हाँ जी, दर्शन को चित चाहत रह तो, है ते कोड़ी है पर अंदर संगत विच आउणा चाहुंदा सच्चे पातशाह। हाँ जी, सिमरन सदा आप को कह तो, महाराज मुख तो तुहाडा नाम लैंदा है, गज के कहो धन गुरु अमरदास साहिब जी महाराज। हाँ जी, मुख ते गावत गीत जो सोऊ, महाराज मुख ते गावत गीत जो सोऊ, ओ जेड़ा मुख तो गीत गाउंदा है ना एक। हाँ जी, क्या किश कहे न जानत को, महाराज की कहिंदा है ये पता नहीं लगता, ते की कहिंदा हुंदा सी, सुनहो जहाना कहो बडेर, गया क छोटा लद्दा फेर। हाँ जी, परयो रहे रावर के द्वारे, हाँ जी, सुन सतगुर ने, सुन सतगुर ने सब समझाए, गज के आखो। हुण गुरु अमरदास जी दे बारे सुनियो, महाराज की कहिंदे जी, एक बारी प्रेम नाल कहो धन गुरु अमरदास साहिब जी महाराज। वह जिन्ने सिख बैठे सन ना श्री गुरु अमरदास साहिब, सारियां नूं समझाउण लगे जी। हाँ जी, हम जानत हैं जो कुछ गाए, महाराज कहिंदे सानू पता, वह बार बैठा कहन लगे, और जो कुछ गा रहे हैं ना उहदे विचले भाव नू भी असीं जाणदे हाँ। हाँ जी, पड़दा बस्तर जो मेरो गयो, वह कहिंदा मेरा पड़दा बस्तर, मेरी इज्जत जेड़ी चले गई है। हाँ जी, पुन गुर सौ मुझ प्राप्त भयो, ओ गुरु नहीं मिलिया मैनू, गुरु दे रूप च इज्जत ही मिल गई है। महाराज कहिंदे ओ ये गा रहे, सानू पता कई दिनां दा बैठा उत्थे। हाँ जी, मोह कहो पायो ता है सो गावे, हाँ जी, सब लोकन को टेर सुनावे। महाराज कहन लगे उच्ची उच्ची तां बोलदा, ओ असल विच अपनी आवाज साडे तक पहुंचाउणी चाहुंदा, कहन लगे
ਅਤੇ ਮਹਾਰਾਜ ਕਹਿੰਦੇ ਜੇ ਚੁੱਪ ਵੀ ਰਹੇ ਅੰਦਰੋਂ ਬੋਲੇ ਤਾਂ ਵੀ ਸਾਡੇ ਤੱਕ ਉਹਦੀ ਆਵਾਜ਼ ਪਹੁੰਚ ਜਾਣੀ ਹੈ। ਬਿਨ ਬੋਲਿਆ ਸਭ ਕੁਛ ਜਾਣਦਾ। ਹਾਂਜੀ, ਮੈਂ ਜਾਣਤ ਹਾਂ ਤਿਸ ਕੋ ਪ੍ਰੇਮ। ਮਹਾਰਾਜ ਕਹਿਣ ਲੱਗੇ ਬੋਲਦਾ ਬੋਲਦਾ ਉਹਦੇ ਅੰਦਰ ਪ੍ਰੇਮ ਪੈਦਾ ਹੋ ਗਿਆ। ਦੋ ਗੱਲਾਂ 'ਚ, ਇੱਕ ਹੈ ਆਪਣੇ ਦੁੱਖ ਦਾ ਨਾਸ਼ ਕਰਾਉਣ ਲਈ ਪ੍ਰੇਮ ਪੈਦਾ ਕਰਨਾ, ਇੱਕ ਹੈ ਅੰਦਰੋਂ ਗੁਰੂ ਦੀ ਪ੍ਰਾਪਤੀ ਲਈ ਪ੍ਰੇਮ ਪੈਦਾ ਕਰਨਾ। ਜੀ ਮਹਾਰਾਜ ਕਹਿੰਦੇ ਹੁਣ ਉਹਦੇ ਅੰਦਰ ਨਾ ਸਾਡੇ ਪ੍ਰਤੀ ਪਿਆਰ ਪੈਦਾ ਹੋ ਗਿਆ। ਹਾਂਜੀ, ਜਿਸੀ ਪ੍ਰੇਮ ਤੇ ਪ੍ਰਾਪਤ ਸ਼ੇਮ। ਇਸੇ ਪਿਆਰ ਤੋਂ ਮੁਕਤੀ ਮਿਲਣੀ ਹੁਣ ਉਹਨੂੰ ਕਹਿਣ ਲੱਗੇ, ਮੁਕਤੀ ਚਾਹੁੰਦਾ ਉਹ। ਹਾਂਜੀ, ਇਸ ਪ੍ਰਕਾਰ ਦਿਨ ਕਿਤਕ ਬਿਤਾਏ। ਇਸ ਤਰੀਕੇ ਨਾਲ ਮਹਾਰਾਜ ਗਰੀਬ ਨਵਾਜ ਕਹਿੰਦੇ ਉਹਨੇ ਕਈ ਦਿਨ ਹੋ ਗਏ ਉਹਨੂੰ ਬੈਠਿਆਂ। ਹਾਂਜੀ, ਉੱਚੇ ਟੇਰਤ ਗੁਰੂ ਸੁਣਾਏ। ਮਹਾਰਾਜ ਕਹਿੰਦੇ ਕੁਝ ਦਿਨ ਹੋਰ ਬਹਿ ਲੈਂਦੇ ਹੋ, ਕੁਝ ਦਿਨ ਹੋਰ ਬੈਠਾ ਰਿਹਾ ਉਹ, ਉੱਚੀ ਉੱਚੀ ਬੋਲਦਾ ਜੀ ਉਹ। ਹਾਂਜੀ, ਜਬ ਹੈ ਪ੍ਰੇਮ ਨੇ ਵਿਆਕੁਲ ਕਰਿਓ। ਉਹ ਜਦੋਂ ਉਹਦੇ ਹਿਰਦੇ 'ਚ ਪਿਆਰ ਦਾ ਉਛਾਲਾ ਵੱਜੇ ਨਾ ਜੀ। ਹਾਂਜੀ, ਨਹਿ ਸੁਧ ਦੇਹ ਰਹਿਓ ਧਰ ਪਰਿਓ। ਤੇ ਸਰੀਰ ਦੀ ਸੋਝੀ ਨਾ ਰਿਹਾ ਕਰੇ ਉਹਨੂੰ, ਤੇ ਧਰਤੀ 'ਤੇ ਡਿੱਗ ਰਿਹਾ ਕਰੇ ਜੀ। ਸਾਰੀ ਦਿਹਾੜੀ ਮੱਖੀਆਂ ਬੈਠੀਆਂ ਰਹਿਣੀਆਂ ਉਹਦੇ ਸਰੀਰ 'ਤੇ। ਮਹਾਰਾਜ ਭਲਾ ਕਰਨ ਦਾ ਜੀ ਉਹਦਾ, ਹੋ ਸਕਦਾ ਸਾਰਾ ਜਨਮ ਉਹਨੇ ਸੰਕਟ ਸਹਿਣਾ ਹੋਵੇ, ਥੋੜ੍ਹੇ ਦਿਨਾਂ 'ਚ ਮਹਾਰਾਜ ਕੱਟ ਰਹੇ ਉਹਦਾ ਜੀ। ਹਾਂਜੀ, ਜਿਸ ਉਰ ਕੀ ਲਖ ਅੰਤਰ ਜਾਮੀ। ਮਹਾਰਾਜ ਗਰੀਬ ਨਵਾਜ ਹੁਣ ਉਹਦੇ ਅੰਦਰ ਦਾ ਪੂਰਾ ਪੂਰਾ ਪ੍ਰੇਮ ਗੁਰੂ ਅਮਰਦਾਸ ਸਾਹਿਬ ਜਾਣ ਗਏ ਜੀ। ਹਾਂਜੀ, ਸਰਬ ਕਲਾ ਸਮਰੱਥ ਗੁਰ ਸਵਾਮੀ। ਸਰਬ ਕਲਾ ਸਮਰੱਥ ਪੂਰਨ ਪਾਰ ਬ੍ਰਹਮ ਪਰਮੇਸ਼ਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਜਾਣਿਓ ਭਗਤ ਪ੍ਰੇਮ ਜਹਿ ਜਾਗਾ। ਮਹਾਰਾਜ ਨੇ ਵੇਖ ਲਿਆ ਵੀ ਹੁਣ ਪ੍ਰੇਮ ਪੈਦਾ ਹੋ ਗਿਆ ਇਹਦੇ ਮਨ 'ਚ। ਹਾਂਜੀ, ਅਪਰ ਆਸਰੋ ਮਨ ਕਰ ਤਿਆਗਾ। ਮਨ ਕਰਕੇ ਹੁਣ ਇਹਦੇ ਮਨ 'ਚ ਆਸਰਾ ਕੋਈ ਨਹੀਂ। ਮਹਾਰਾਜ ਨੂੰ ਇਹ ਵੀ ਪਤਾ ਹੈ ਜੇ ਮੂੰਹੋਂ ਸਾਡੇ ਅੱਗੇ ਅਰਦਾਸ ਕਰ ਰਿਹਾ, ਆਸਰਾ ਹੋਰ ਥਾਵਾਂ 'ਤੇ ਵੀ ਹੈਗਾ ਜੀ ਇਹਦਾ ਜੀ। ਗੱਜ ਕੇ ਆਖੋ ਵਾਹਿਗੁਰੂ। ਪਿਆਰਿਓ, ਗੁਰੂ ਸਾਹਿਬ ਨੂੰ ਪਤਾ ਹੁੰਦਾ ਸਾਰੀ ਗੱਲ ਦਾ। ਹਾਂਜੀ, ਥਾਉਨ ਥਾਵਨ ਮਾਨ ਨਿਮਾਨਾ। ਨਿਥਾਵਿਆਂ ਦੇ ਥਾਨ, ਨਿਮਾਣਿਆਂ ਦੇ ਮਾਣ ਕੌਣ ਨੇ? ਸ੍ਰੀ ਗੁਰੂ ਅਮਰਦਾਸ ਸਾਹਿਬ ਜੀ। ਹਾਂਜੀ, ਇਸ ਬਿਦ ਕੋ ਨਿਜ ਬਿਰਧ ਪਛਾਣਾ। ਆਪਣਾ ਬਿਰਧ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਪਛਾਣਿਆ। ਭਏ ਪ੍ਰਸੰਨ ਸਭਿਨ ਸੋ ਕਹਾ। ਪ੍ਰਸੰਨ ਹੋਏ ਜੀ, ਤੇ ਸਾਰਿਆਂ ਦੇ ਵਿੱਚ ਮਹਾਰਾਜ ਉਹਨੂੰ, ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ। ਹਾਂਜੀ, ਤਿਸ ਕੋ ਲੈ ਆਵੋ ਅਬ ਇਹਾ। ਗੱਜ ਕੇ ਆਖੋ। ਮਹਾਰਾਜ ਕਹਿੰਦੇ ਉਹਨੂੰ ਜਾਓ, ਵਾਹਿਗੁਰੂ ਜਾਓ, ਉਹਨੂੰ ਲੈ ਕੇ ਆਓ ਇੱਥੇ ਕਹਿਣ ਲੱਗੇ। ਲੈ ਆਓ, ਬਸ ਬੰਦਾ ਦਰ ਨਾ ਛੱਡੇ, ਕਿਰਪਾ ਹੋ ਜਾਂਦੀ ਹੈ। ਅਸੀਂ ਕਾਹਲੇ ਪੈ ਜਾਂਦੇ ਹਾਂ, ਦਰ ਛੱਡ ਬੈਠਦੇ ਹਾਂ। ਹਾਂਜੀ, ਹਮਰੇ ਮੱਜਨ ਕੋ ਜਲ ਜਹਿਵਾ। ਮਹਾਰਾਜ ਕਹਿਣ ਲੱਗੇ ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ ਨਾ, ਸਾਡੇ ਸਰੀਰ ਤੋਂ ਛੋਹਿਆ ਹੋਇਆ ਪਾਣੀ ਜਲ ਜਿਹੜਾ ਹੈ। ਹਾਂਜੀ, ਸੰਚਿਤ ਟਿਕਿਓ ਲਜਾਵੋ ਤਹਿਵਾ। ਉਹ ਇੱਕ ਟੋਏ ਵਿੱਚ ਇਕੱਠਾ ਹੋਇਆ, ਮਹਾਰਾਜ ਕਹਿਣ ਲੱਗੇ ਇਹਨੂੰ ਉੱਥੇ ਲੈ ਜਾਓ। ਹਾਂਜੀ, ਨੀਕੇ ਜਾਏ ਇਸ਼ਨਾਨ ਹੈ ਇਹੀ। ਉਸ ਜਲ ਵਿੱਚ ਇਹਨੂੰ ਇਸ਼ਨਾਨ ਕਰਵਾਇਓ ਕਹਿਣ ਲੱਗੇ। ਹਾਂਜੀ, ਹੋਏ ਜਾਏਗੀ ਸੁਧ ਸਭ ਦੇਹੀ। ਗੱਜ ਕੇ ਆਖੋ। ਵਾਹਿਗੁਰੂ, ਬੌਰਾਪਨ ਤੇ ਦੂਰ ਹੋ ਜਾਏਗਾ, ਮਹਾਰਾਜ ਕਹਿਣ ਲੱਗੇ। ਹਾਂਜੀ, ਰੰਗ ਮਜੀਠੀ ਅੰਬਰ ਲਿਆਵੋ। ਫਿਰ ਭਗਵੇਂ ਰੰਗ ਦਾ ਕੱਪੜਾ। ਹਾਂਜੀ, ਸਰਬ ਸਰੀਰ ਇਸੇ ਪਹਿਰਾਵੋ। ਗੱਜ ਕੇ ਆਖੋ। ਇਸ਼ਨਾਨ ਕਰਾ ਕੇ ਭਗਵੇਂ ਰੰਗ ਦਾ ਕੱਪੜਾ ਜਿਹੜਾ ਹੈ ਨਾ, ਉਹਦੇ ਨਾਲ ਇਹਦੇ ਸਰੀਰ ਨੂੰ ਢੱਕ ਦਿਓ, ਮਹਾਰਾਜ ਕਹਿਣ ਲੱਗੇ। ਹਾਂਜੀ, ਨੱਕ ਸਿੱਖ ਲਓ ਸਾਧਨ ਕਰ ਸਾਰੇ। ਸਿਰ ਤੋਂ ਲੈ ਕੇ ਪੈਰਾਂ ਤੱਕ ਇਹਦਾ ਸਰੀਰ ਚੰਗੀ ਤਰ੍ਹਾਂ ਢੱਕ ਦੇਣਾ ਤੁਸੀਂ। ਹਾਂਜੀ, ਪੁਨ ਆਨੋ ਤੁਮ ਨਿਕਟ ਹਮਾਰੇ। ਫਿਰ ਉਹਨੂੰ ਚੁੱਕ ਕੇ ਸਾਡੇ ਕੋਲ ਲੈ ਆਇਓ ਜੀ। ਹਾਂਜੀ, ਸੁਣ ਸਿੱਖਿਆ ਕਰ ਚੌਂਪ ਗਏ ਹੈ। ਉਹ ਸਿੱਖ ਫਿਰ ਸਿੱਖਾਂ ਨੂੰ ਚਾਅ ਚੜ੍ਹ ਗਿਆ ਜੀ। ਗੱਜ ਕੇ ਆਖੋ। ਵਾਹਿਗੁਰੂ, ਕਿਉਂ ਮਨ 'ਚ ਤਰਸ ਤਾਂ ਹੈਗਾ ਸੀਗਾ ਸਾਰਿਆਂ ਦੇ,
ਸਿੱਖਾਂ ਨੂੰ ਚਾਅ ਚੜ੍ਹ ਗਿਆ। ਵੇਖ ਲਓ, ਪਹਿਲਾਂ ਹੱਥ ਨਹੀਂ ਸੀ ਕੋਈ ਲਾਉਂਦਾ, ਹੁਣ ਚਾਅ ਦੇ ਨਾਲ ਉਹਨੂੰ ਲੈਣ ਗਏ ਜੀ ਸਾਰੇ ਜੀ। ਹਾਂਜੀ, ਕਹੇ ਉਦੇ ਤਬ ਭਾਗ ਭਏ ਹੈ, ਤੇ ਜਾ ਕੇ ਉਸ ਕੋਹੜੀ ਨੂੰ ਕਹਿਣ ਲੱਗੇ, ਪਿਆਰਿਆ ਤੇਰੇ ਭਾਗ ਜਾਗ ਪਏ ਹੀ ਕਹਿਣ ਲੱਗੇ। ਹਾਂਜੀ, ਤੇ ਜਲ ਜਾਏ ਇਸ਼ਨਾਨ ਕਰਾਵਾ, ਉਹਨੂੰ ਚੁੱਕਿਆ ਜੀ ਉੱਥੋਂ ਚਾਰ ਪੰਜ ਬੰਦਿਆਂ ਨੇ, ਤੇ ਚੁੱਕ ਕੇ ਉਸ ਜਲ ਨਾਲ ਇਸ਼ਨਾਨ ਕਰਾਇਆ ਜਿਸ ਜਲ ਦੀ ਮਹਾਰਾਜ ਨੇ ਗੱਲ ਕੀਤੀ ਸੀਗੀ ਜੀ। ਹਾਂਜੀ, ਰੰਗ ਮਜੀਠੀ ਬਸਤਰ ਉਡਾਵਾ, ਫਿਰ ਉਹ ਭਗਵੇਂ ਰੰਗ ਦਾ ਬਸਤਰ ਉਹਦੇ ਸਰੀਰ ਤੇ ਪਾਤਾ ਜੀ। ਹਾਂਜੀ, ਨਖ ਸਿਖ ਸਾਧਨ ਕੀਨ ਸਰੀਰ, ਸਿਰ ਤੋਂ ਲੈ ਕੇ ਪੈਰਾਂ ਤੱਕ, ਨੋਹਾਂ ਤੱਕ, ਪੈਰਾਂ ਦੇ ਨੋਹ ਜਿਹੜੇ, ਸਾਰਾ ਸਰੀਰ ਢੱਕ ਦਿੱਤਾ ਜੀ। ਹਾਂਜੀ, ਲੈ ਪਹੁੰਚੇ ਪੁਨ ਸਤਿਗੁਰ ਤੀਰ, ਉਹਨੂੰ ਚੁੱਕ ਕੇ ਨਾ ਜੀ, ਚੁੱਕ ਕੇ ਲਿਆ ਕੇ ਸਾਰਿਆਂ ਦੇ ਸਾਹਮਣੇ ਬਿਠਾ ਦਿੱਤਾ ਜੀ, ਢੱਕਿਆ ਹੋਇਆ ਜੀ। ਹਾਂਜੀ, ਕਿਰਪਾ ਦ੍ਰਿਸ਼ਟ ਤੇ ਦੇਖ ਕਿਰਪਾਲਾ, ਰੱਜ ਕੇ ਕਹੋ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਸੱਚੇ ਪਾਤਸ਼ਾਹ ਜੀ ਨੇ ਮਿਹਰ ਦੀ ਦ੍ਰਿਸ਼ਟੀ ਨਾਲ ਉਹਦੇ ਵੱਲ ਵੇਖਿਆ ਜੀ। ਹਾਂਜੀ, ਨਿਜ ਕਰ ਸੋ ਮੁਖ ਵਹਿਰ ਨਿਕਾਲਾ, ਤੇ ਨਿਜ ਕਰ ਸੋ ਮੁਖ ਵਹਿਰ ਨਿਕਾਲਾ, ਰੱਜ ਕੇ ਆਖੋ ਵਾਹਿਗੁਰੂ। ਤੇ ਮਹਾਰਾਜ ਗਰੀਬ ਨਵਾਜ ਜੀ ਨੇ ਨਾ ਜੀ ਆਪ ਉੱਠੇ, ਆਪਣੇ ਹੱਥ ਨਾਲ ਉਹ ਪਰਦਾ ਉਹਦੇ ਮੁੱਖ ਤੋਂ ਦੂਰ ਕੀਤਾ ਜੀ ਕੱਪੜਾ। ਹਾਂਜੀ, ਦ੍ਰਿਸ਼ਟ ਪਰੀ ਸਤਿਗੁਰ ਕੀ ਜਬੈ, ਜਦੋਂ ਮਹਾਰਾਜ ਨੇ ਉਹਦੇ ਚਿਹਰੇ ਵੱਲ ਦ੍ਰਿਸ਼ਟੀ ਪਾਈ ਨਾ ਜੀ ਗੁਰੂ ਅਮਰਦਾਸ ਸਾਹਿਬ ਜੀ ਨੇ, ਤਨ ਅਰੋਗ ਭਾ ਸੁੰਦਰ ਤਬੈ, ਬਸ ਉਸੇ ਵੇਲੇ ਹੀ ਉਹਦਾ ਕੋੜ ਦੂਰ ਹੋਇਆ ਜੀ, ਉਸੇ ਵੇਲੇ ਹੀ ਜੀ ਹੱਥ ਪੈਰ ਵਾਪਸ ਆ ਗਏ ਜਿਹੜੇ ਵੱਢੇ ਗਏ ਸਨ, ਡਿੱਗ ਗਏ ਸਨ ਕਿਤੇ, ਉਹ ਵਾਪਸ ਆ ਗਏ ਜੀ, ਸਰੀਰ ਐਨ ਨਿਰੋਗੀ ਹੋ ਗਿਆ। ਇਹ ਕਿਵੇਂ ਹੋਇਆ? ਇਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਦੀ ਦ੍ਰਿਸ਼ਟੀ ਨਾਲ ਹੋਇਆ ਜੀ। ਹਾਂਜੀ, ਨਿਜ ਕਰਤੇ ਪੁਨ ਬਸਤਰ ਦਏ ਹੈ, ਮਹਾਰਾਜ ਨੇ ਸਾਰਾ ਹੀ ਬਸਤਰ ਲਾ ਦਿੱਤਾ ਜੀ, ਸਾਰਿਆਂ ਨੇ ਵੇਖ ਲਿਆ ਜੀ, ਗੱਜ ਕੇ ਆਖੋ ਵਾਹਿਗੁਰੂ। ਉਹ ਕੋੜੀ ਜਿਹਦਾ ਬੁਰਾ ਹਾਲ ਸਰੀਰ ਤੇ ਕੋੜ ਹੋਇਆ ਪਿਆਰਿਓ, ਉਸੇ ਵੇਲੇ ਉਹਦਾ ਕੋੜ ਠੀਕ ਹੋਇਆ ਜੀ, ਉਸੇ ਵੇਲੇ ਜੀ। ਹੁਣ ਤਨ ਤੇ ਬਸਤਰ ਨਹੀਂ ਸੀ ਪਾਇਆ, ਮੈਂ ਪਹਿਲਾਂ ਬੇਨਤੀ ਕੀਤੀ ਕੋੜੀ ਕੱਪੜੇ ਨਹੀਂ ਪਾ ਸਕਦਾ ਜੀ, ਮਹਾਰਾਜ ਨੇ ਆਪ ਆਪਣੇ ਕੋਲੋਂ ਉਹਨੂੰ ਬਸਤਰ ਦਿੱਤੇ ਜੀ। ਹਾਂਜੀ, ਸਭ ਨਵੀਨ ਪਹਿਰਾਏ ਦਏ ਹੈ, ਐਨ ਨਵੇਂ ਕੱਪੜੇ ਪਵਾ ਤੇ, ਉਹਦਾ ਤੇ ਰੰਗ ਗੋਰਾ ਨਿਕਲ ਆਇਆ ਜੀ। ਹਾਂਜੀ, ਮੰਤਰ ਸੋ ਸਤਨਾਮ ਕੋ ਦੀਨ, ਮਹਾਰਾਜ ਕਹਿੰਦੇ ਬੋਲ ਪਿਆਰਿਆ ਸਤਨਾਮ ਸ੍ਰੀ ਵਾਹਿਗੁਰੂ, ਮਹਾਰਾਜ ਨੇ ਨਾਮ ਜਪਾਇਆ ਜੀ ਉਹਨੂੰ। ਹਾਂਜੀ, ਭਾਲ ਵਿਸਾਲ ਤਿਲਕ ਤਿਨ ਕੀ ਨਸ, ਤੇ ਮਹਾਰਾਜ ਗਰੀਬ ਨਵਾਜ ਜੀ ਨੇ ਨਾ ਕਿਰਪਾ ਕੀਤੀ ਤੇ ਉਹਦੇ ਭਾਗ ਜਗਾ ਦਿੱਤੇ ਜੀ, ਤਿਲਕ ਲਾਇਆ ਜੀ ਉਹਨੂੰ ਫਿਰ। ਹਾਂਜੀ, ਰਜ ਕਰਨ ਤੇ ਗਿਰ ਸੰਸਰ ਕੀਓ, ਤੇ ਮਹਾਰਾਜ ਨੇ ਕੀ ਕੀਤਾ, ਮਾਨੋ ਇੱਕ ਧੂੜ ਦੇ ਕਿਣਕੇ ਨੂੰ ਪਹਾੜ ਬਣਾ ਦਿੱਤਾ ਸੱਚੇ ਪਾਤਸ਼ਾਹ ਜੀ ਨੇ ਜੀ। ਹਾਂਜੀ, ਨਾਮ ਮੁਰਾਰੀ ਪੁਨ ਧਰ ਦੀਓ, ਸੋਹਣਾ ਬੜਾ ਲੱਗੇ ਜੀ, ਅਮੀਰ ਮਾਂ ਪਿਓ ਦਾ ਪੁੱਤ ਸੀਗਾ, ਮਾਂ ਪਿਓ ਚਾਲਾ ਮਾਰ ਗਏ, ਮਾਇਆ ਜ਼ਿਆਦਾ ਸੀ, ਗਲਤ ਕੰਮਾਂ 'ਚ ਪੈ ਗਿਆ, ਕੋੜ ਹੋ ਗਿਆ, ਸਭ ਕੁਝ ਉੱਟ ਪੁੱਟ ਗਿਆ ਜੀ। ਜਦੋਂ ਮਹਾਰਾਜ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ, ਰਾਜੀ ਖੁਸ਼ੀ ਹੋ ਗਿਆ ਨਾ, ਅਤੇ ਸੋਹਣਾ ਬੜਾ ਨਿਕਲ ਆਇਆ ਜੀ। ਅਤੇ ਮਹਾਰਾਜ ਕਹਿਣ ਲੱਗੇ, ਇਹ ਤਾਂ ਮੁਰਾਰੀ ਵਰਗਾ ਸੋਹਣਾ ਹੈ, ਗੱਜ ਕੇ ਆਖੋ ਵਾਹਿਗੁਰੂ। ਮੁਰਾਰੀ ਨਾਮ ਸ਼੍ਰੀ ਕ੍ਰਿਸ਼ਨ ਜੀ ਦਾ। ਮਹਾਰਾਜ ਕਹਿਣ ਲੱਗੇ, ਅੱਜ ਤੋਂ ਬਾਅਦ ਇਹਦਾ ਨਾਮ ਮੁਰਾਰੀ ਹੈ, ਕਹਿਣ ਲੱਗੇ ਇਹ ਸਾਡਾ ਮੁਰਾਰੀ ਹੈ। ਹਾਂਜੀ, ਸਭਾ ਮਝਾਰ ਕਹਿਓ ਗੁਰਬੈਨ, ਤੇ ਵੇਖੋ ਕਿਰਪਾ ਵਿੱਚ ਆਏ ਮਹਾਰਾਜ, ਧੰਨ ਗੁਰੂ ਅਮਰਦਾਸ ਸਾਹਿਬ ਸੰਗਤ ਦੇ ਵਿੱਚ ਕਹਿਣ ਲੱਗੇ ਜੀ। ਹਾਂਜੀ, ਤਨੁ ਜਾ ਹੈ ਜਹ ਸਿੱਖ ਕੇ ਐਨ, ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿ ਰਹੇ ਆ ਉਹਨੂੰ, ਗੱਜ ਕੇ ਆਖੋ ਵਾਹਿਗੁਰੂ। ਉਹਨੂੰ ਕੋ ਸਾਵਧਾਨ ਹੋ ਕੇ ਬੈਠੇ, ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਕਹਿਣ ਲੱਗੇ, ਮਹਾਰਾਜ ਕਹਿੰਦੇ ਕਿ ਇਹ ਸਿੱਖ ਦੇ ਘਰ ਧੀ ਹੈ। ਹਾਂਜੀ,
मम आयस ते इस को देव है। साडा हुक्म है जे किसी दे घर व्याहुण जोग धी है वो इनू दे दे। महाराज कहण लगे व्याह भी नाले करा देण लगे जी उहदा। ਹਾਂਜੀ ਲੋਕ ਪਰਲੋਕ ਆਨੰਦ ਸੋ ਲੇ ਵਹਿ। ਮਹਾਰਾਜ ਗਰੀਬ ਨਵਾਜ ਕਹਿਣ ਲੱਗੇ ਉਹ ਧੀ ਇਸ ਲੋਕ ਵਿੱਚ ਵੀ ਸੁਖੀ ਰਵੇਗੀ ਪਰਲੋਕ ਵਿੱਚ ਵੀ ਸੁਖੀ ਰਵੇਗੀ ਕਹਿਣ ਲੱਗੇ। ਹਾਂਜੀ ਸ਼ੀਹਾ ਉਪਲ ਸਿੱਖ ਕਲੀਨ। ਚੰਗੀ ਕੁੱਲ ਵਾਲਾ ਸਿੱਖ ਬੈਠਾ ਸੀਗਾ ਜਿਹਦਾ ਨਾਮ ਸੀ ਭਾਈ ਸ਼ੀਹਾ ਉਪਲ। ਹਾਂਜੀ ਤਿੰਨ ਕਰ ਜੋਰੇ ਬਿਨਤੀ ਕੀ। ਉਹ ਸਾਰੀ ਸੰਗਤ ਵਿੱਚੋਂ ਉੱਠਿਆ ਉਹਨੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਅੱਗੇ ਹੱਥ ਜੋੜੇ ਜੀ। ਹਾਂਜੀ ਬਰ ਪ੍ਰਾਪਤ ਕੰਨਿਆ ਘਰ ਮੇਰੇ। ਸੱਚੇ ਪਾਤਸ਼ਾਹ ਵਿਆਹੁਣ ਜੋਗ ਧੀ ਮੇਰੇ ਘਰ ਵਿੱਚ ਹੈ। ਹਾਂਜੀ ਹੇ ਪ੍ਰਭ ਫਿਰੇ ਇਸੀ ਸੰਗ ਫੇਰੇ। ਇਹ ਸੱਚੇ ਪਾਤਸ਼ਾਹ ਮਹਾਰਾਜ ਹੇ ਪ੍ਰਭ ਫਿਰੇ ਇਸੀ ਸੰਗ ਫੇਰੇ ਗੱਜ ਕੇ ਆਖੋ। ਅਤੇ ਮਹਾਰਾਜ ਜੇ ਤੁਹਾਡੀ ਆਗਿਆ ਹੋਵੇ ਇਹਦੇ ਨਾਲ ਆਨੰਦ ਕਾਰਜ ਕਰਾ ਦਿੰਦੇ ਵਿਆਹ ਕਰਾ ਦਿੰਦੇ ਹੈ। ਹਾਂਜੀ ਇਮ ਕਹਿ ਨਿਜ ਇਸਤਰੀ ਟਿਗ ਆਇਓ। ਇਹ ਕਹਿ ਕੇ ਉਹ ਆਪਣੀ ਇਸਤਰੀ ਦੇ ਕੋਲ ਆਇਆ ਜੀ। ਕੌਣ? ਭਾਈ ਸ਼ੀਹਾਂ ਉਪਲ। ਹਾਂਜੀ ਕਰੂਰਾ ਕਲਹਿਨ ਨਿਠਰ ਸੁਭਾਇਓ। ਗੱਜ ਕੇ ਆਖੋ ਵਾਹਿਗੁਰੂ। ਜਾ ਕੇ ਦੱਸਿਆ ਆਪਣੀ ਇਸਤਰੀ ਨੂੰ ਵੀ ਮੈਂ ਤੇ ਕਰ ਆਇਆ ਕਾਰਜ। ਉਹ ਬੜੀ ਝਗੜਾਲੂ ਸੀ, ਕਲੇਸ਼ ਵਾਲੀ ਸੀਗੀ ਜੀ। ਉਹ ਤੇ ਲੜ ਪੀ ਪਾ ਲਿਆ ਕਲੇਸ਼ ਉਹਨੇ। ਹਾਂਜੀ ਤੇ ਕੇ ਸਾਥ ਨਾ ਗਾਥ ਜਨਾਈ। ਕਹਿਣ ਲੱਗੀ ਕਿ ਇਹ ਨਾ ਗੱਲਬਾਤ ਵੀ ਨਹੀਂ ਕੀਤੀ ਪਹਿਲਾਂ। ਹਾਂਜੀ ਅਪਰ ਬਾਤ ਕਹਿ ਦਈ ਟਲਾਈ। ਤੂੰ ਹੋਰ ਕੋਈ ਗੱਲ ਕਹਿ ਕੇ ਗੱਲ ਟਾਲ ਦੇਣੀ ਸੀ, ਤੈਨੂੰ ਕੀ ਲੋੜ ਸੀਗੀ ਆਪਣੀ ਧੀ ਦਾ ਰਿਸ਼ਤਾ ਦੇਣ ਦੀ। ਹਾਂਜੀ ਤੁਝ ਪਰ ਸਤਿਗੁਰ ਬਾਕ ਉਚਾਰੇ। ਹਾਂਜੀ ਲੰਗਰ ਟਹਿਲ ਕਰੋ ਦਿਨ ਸਾਰੇ। ਗੱਜ ਕੇ ਆਖੋ। ਤੇ ਭਾਈ ਸ਼ੀਆਂ ਕਹਿਣ ਲੱਗਾ ਤੇਰੀ ਡਿਊਟੀ ਗੁਰੂ ਅਮਰਦਾਸ ਜੀ ਨੇ ਲੰਗਰ ਪਕਾਉਣ ਦੀ ਲਾਈ। ਲੰਗਰ ਪਕਾਉਂਦੀ ਸੀਗੀ ਜੀ ਉਹ। ਕਹਿਣ ਲੱਗਾ ਤੂੰ ਲੰਗਰ ਪਕਾ ਚੁੱਪ ਕਰਕੇ। ਹਾਂਜੀ ਪਤ ਤੇ ਸੁਣ ਗਮਨੀ ਜਿਸ ਕਾਲਾ। ਅਸਲ 'ਚ ਲੰਗਰ ਹੀ ਪਕਾਉਂਦਾ ਹੀ ਸੀ ਉਸ ਸਮੇਂ ਜੀ। ਜਦੋਂ ਉਹਨੇ ਆਪਣੇ ਪਤੀ ਦੇ ਮੁੱਖੋਂ ਸੁਣਿਆ ਉਹ ਕੋਹੜੀ ਜਿਹੜਾ ਬਾਹਰ ਬੈਠਾ ਹੁੰਦਾ ਸੀ, ਮੱਖੀਆਂ ਬੈਠੀਆਂ ਹੁੰਦੀਆਂ ਸਨ, ਨਾ ਹੱਥ ਸੀ ਨਾ ਪੈਰ ਸੀ। ਮਹਾਰਾਜ ਨੇ ਰਾਜੀ ਕਰਤਾ ਤੇ ਉਹਦੇ ਨਾਲ ਮੇਰੀ ਧੀ ਦਾ ਵਿਆਹ ਹੋਣ ਲੱਗਾ। ਉਹ ਆਟਾ ਗੁੰਨਦੀ ਉਵੇਂ ਹੀ ਮਹਾਰਾਜ ਕੋਲ ਆ ਗਈ ਜੀ। ਹਾਂਜੀ ਸੰਗ ਸੁਤਾਲੇ ਗੁਰ ਟਿਗ ਚਾਲਾ। ਉਧਰੋਂ ਉਹ ਵੀ ਆਪਣੀ ਧੀ ਲੈ ਕੇ ਮਹਾਰਾਜ ਦੇ ਕੋਲ ਤੁਰ ਪਿਆ ਜੀ, ਭਾਈ ਸ਼ੀਆਂ ਉੱਪਰ। ਹਾਂਜੀ ਤਤ ਸ਼ਿਨ ਸਾਥ ਮੁਰਾਰੀ ਤਹਾ। ਹਾਂਜੀ ਫੇਰੇ ਦੀਏ ਭਾਉ ਕਰ ਮਹਾ। ਗੱਜ ਕੇ ਆਖੋ ਵਾਹਿਗੁਰੂ। ਗੁਰੂ ਸਾਹਿਬ ਨੇ ਉਸੇ ਵੇਲੇ ਹੀ ਜੀ ਜੋੜੀ ਬਣਾ ਦਿੱਤੀ ਜੀ, ਉਸੇ ਵੇਲੇ ਫੇਰੇ ਦਵਾ ਦਿੱਤੇ। ਹਾਂਜੀ ਭੁਗਤ ਮੁਕਤ ਤੂਰਨ ਤਿਸ ਤੀਨ। ਮੁਕਤੀ ਭੁਗਤੀ ਉਸੇ ਵੇਲੇ ਮਹਾਰਾਜ ਨੇ ਸਾਰੀਆਂ ਬਖਸ਼ਿਸ਼ਾਂ ਕੀਤੀਆਂ। ਗੱਲ ਚੱਲੀ ਮਹਾਰਾਜ ਇਹਦੀ ਕੁੱਲ ਦਾ ਨਹੀਂ ਪਤਾ, ਇਹਦੀ ਮਾਂ ਦਾ ਨਹੀਂ ਪਤਾ, ਇਹਦੇ ਪਿਤਾ ਦਾ ਨਹੀਂ ਪਤਾ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ ਉਹ ਭਾਈ ਇਹ ਸਾਡੀ ਹਜ਼ੂਰੀ ਵਿੱਚ ਆ ਗਿਆ, ਇਹਦੀ ਕੁੱਲ ਵੀ ਮੈਂ ਹਾਂ, ਇਹਦਾ ਮਾਤਾ ਪਿਤਾ ਵੀ ਮੈਂ ਹੀ ਹਾਂ। ਕਿੱਡੀ ਵੱਡੀ ਬਖਸ਼ਿਸ਼ ਕੀਤੀ ਜੀ ਮਹਾਰਾਜ ਨੇ। ਹਾਂਜੀ ਅਸ ਗੁਰ ਭਜੈ ਨਾ ਸੇ ਮਤਹੀਨ। ਕਹਿੰਦੇ ਜਿਹੜਾ ਐਸੇ ਮਹਾਰਾਜ ਨੂੰ ਨਾ ਭਜਣ, ਐਸੇ ਗੁਰੂ ਜੀ ਨੂੰ ਜਿਹੜੇ ਨਾ ਸੇਵਣ, ਉਹ ਤਾਂ ਮਾੜੀ ਮਤ ਵਾਲੇ ਹੀ ਹੋਣਗੇ ਨਾ ਜੀ। ਸੋ ਕਹੋ ਪ੍ਰੇਮ ਨਾਲ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਹਾਂਜੀ ਜੀਵ ਨਾਰ ਕੀ ਸੁਰਗ ਪੁਚਾਵਾ। ਤੇ ਮਹਾਰਾਜ ਗਰੀਬ ਨਵਾਜ ਜੀ ਨੇ ਕਿਰਪਾ ਕੀਤੀ ਕਿੱਥੇ ਹੈ, ਜੀਵ ਨਾਰ ਕੇ ਸੁਰਗ ਪੁਚਾਵਾ। ਨਰਕਾਂ ਦੇ ਲਾਇਕ ਜਿਹੜਾ ਦੇ ਮਨੁੱਖ ਸੀ ਨਾ, ਉਹਨੂੰ ਦੇਵਤਾ ਬਣਾਇਆ ਜੀ। ਹਾਂਜੀ ਅਦਭੁਤ ਐਸੋ ਰੂਪ ਬਣਾਵਾ। ਬੜਾ ਸੋਹਣਾ ਉਹਦਾ ਰੂਪ ਬਣਾ ਦਿੱਤਾ ਮਹਾਰਾਜ ਨੇ। ਹਾਂਜੀ ਭਇਓ ਰੋਗ ਦੇਹੇ ਤਹਿ ਸੁੰਦਰ। ਰੋਗ ਵੀ ਕੋਈ ਨਹੀਂ ਰਿਹਾ, ਸਰੀਰ ਵੀ ਸੋਹਣਾ ਹੋ ਗਿਆ। ਹਾਂਜੀ ਦਈ ਸੁੰਦਰੀ ਪੁਨ ਸੁਖ ਮੰਦਰ। ਵਿਆਹ ਵੀ ਕਰਾ ਦਿੱਤਾ ਮਹਾਰਾਜ ਨੇ ਉਸੇ ਵੇਲੇ ਜੀ। ਹਾਂਜੀ ਦੇਖਤ ਸੁਣਤ ਸਕਲ ਬਿਸਮਾਏ। ਸਾਰੇ ਵੇਖ ਕੇ ਤੇ ਸੁਣ ਕੇ ਹੈਰਾਨ ਹੋ ਗਏ, ਏਡੇ ਦਿਆਲੂ ਕਿਰਪਾਲੂ, ਇੱਕ ਦਿਨ ਚ ਹੀ ਸਾਰਾ ਕੁਝ ਕਰ ਦਿੱਤਾ ਜੀ ਮਹਾਰਾਜ ਨੇ। ਹਾਂਜੀ ਸਤਿਗੁਰ ਮਹਿਮਾ ਲਖ ਅਧਿਕਾਏ। ਮਨ ਵਿੱਚ ਗੁਰੂ ਜੀ ਦੀ ਵੱਡੀ ਮਹਿਮਾ ਸਮਝੀ, ਮਹਾਰਾਜ ਬੜੇ ਵੱਡੇ ਹਨ,
ਗੱਜ ਕੇ ਕਹੋ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਹਾਂਜੀ, ਚਾਹੇ ਸੋ ਕਰੇ ਕਲਾ ਸਭ ਪੂਰਨ, ਤੇ ਜੋ ਚਾਹੁਣ ਉਹ ਮਹਾਰਾਜ ਕਰ ਸਕਦੇ ਆ। ਸਿੱਖਾਂ ਦੇ ਮਨ 'ਚ ਗੱਲ ਪੱਕੀ ਹੋ ਗਈ ਜੀ। ਵੇਖੋ ਨਾ ਜੀ, ਬੰਦਾ ਰੋ ਗਈ ਕਲਪਨ ਦਿਆ, ਮੇਹਰ ਦੀ ਦ੍ਰਿਸ਼ਟੀ ਪਾਈ, ਉਸੇ ਵੇਲੇ ਘੋੜ ਉੱਡ ਗਿਆ ਜੀ ਉਹਦਾ ਜੀ। ਹਾਂਜੀ, ਦਾਸ ਉਧਾਰਨ ਦੁਸ਼ਟ ਚੂਰਨ, ਹਾਂਜੀ, ਇੱਕ ਘੜੀ ਮਹਿ ਸਭ ਪੁਛ ਪਾਇਓ। ਉਹ ਇੱਕ ਘੜੀ 'ਚ ਹੀ ਮਹਾਰਾਜ ਨੇ ਸਾਰਾ ਕੁਝ ਕਰ ਦਿੱਤਾ ਜੀ, ਇੱਕ ਘੜੀ 'ਚ ਜੀ। ਹਾਂਜੀ, ਤਨ ਅਰੋਗ ਪੁਨ ਵਿਆਹੇ ਸੁਹਾਇਓ, ਸਰੀਰ ਵੀ ਅਰੋਗ ਕਰਦਾ ਤੇ ਵਿਆਹ ਵੀ ਕਰਾ ਦਿੱਤਾ ਜੀ ਉਹਦਾ ਜੀ, ਇੱਕ ਘੜੀ ਵਿੱਚ ਜੀ, ਦਿਨ ਵੀ ਨਹੀਂ ਲਾਇਆ ਜੀ। ਹਾਂਜੀ, ਸ਼ੀਹੇ ਤ੍ਰੇ ਲੰਗਰ ਮੈਂ ਸੁਣਿਓ। ਉਹ ਫਿਰ ਸ਼ੀਹੇ ਦੀ, ਭਾਈ ਸ਼ੀਹੇ ਉੱਪਲ ਦੀ ਘਰ ਵਾਲੀ ਆਈ ਜੀ ਲੜਨ ਵਾਸਤੇ ਮਹਾਰਾਜ ਨਾਲ। ਗੱਜ ਕੇ ਆਖੋ, ਮੈਂ ਕਰਦੀ ਹਾਂ ਜਾ ਕੇ ਗੱਲ। ਹਾਂਜੀ, ਮਹਾਂ ਦੁਖਤ ਚਿਤ ਮੈਂ ਸਿਰ ਧੁਨਿਓ। ਉਹ ਤੇ ਬੜੀ ਦੁਖੀ ਹੋਈ, ਸਿਰ ਮਾਰਦੀ ਆ ਕੇ ਜੀ। ਹਾਂਜੀ, ਆਈ ਰੁਦਤ ਸਤਿਗੁਰੂ ਤੀਰ, ਰੋਂਦੀ ਰੋਂਦੀ ਜਦੋਂ ਉਹ ਮਹਾਰਾਜ ਦੀ ਹਜ਼ੂਰੀ ਵਿੱਚ ਆਈ। ਇਹ ਕਿਆ ਕੀਨਸ ਹੇ ਪ੍ਰਭ ਧੀਰ, ਕਹਿੰਦੀ ਮਹਾਰਾਜ ਇਹ ਕੀ ਕੀਤਾ ਚੇ। ਹਾਂਜੀ, ਕੁਸ਼ਟੀ ਮਾਤ ਪਿਤਾ ਕੁਲਹੀਨ, ਕੋੜੀ ਨਾ ਮਾਂ ਦਾ ਪਤਾ, ਨਾ ਪਿਓ ਦਾ ਪਤਾ, ਨਾ ਕੁਲ ਦਾ ਹੀ ਪਤਾ। ਹਾਂਜੀ, ਸੁਤਾ ਨਿਨਾਵੇ ਕੋ ਮੁਰਦੀਨ, ਇਹਦੇ ਨਾਂ ਦਾ ਵੀ ਨਹੀਂ ਪਤਾ, ਨਿਨਾਵਾ ਹੈ, ਉਹਦੇ ਨਾਲ ਮੇਰੀ ਧੀ ਵਿਆਹ ਦਿੱਤੀ ਮਹਾਰਾਜ। ਹਾਂਜੀ, ਸੁਣ ਸ਼੍ਰੀ ਅਮਰਦਾਸ ਤਬ ਹੱਸੇ। ਵਾਹ ਵਾਹ, ਗੱਜ ਕੇ ਆਖੋ ਵਾਹਿਗੁਰੂ। ਧੰਨ ਗੁਰੂ ਅਮਰਦਾਸ ਸਾਹਿਬ ਨੇ ਕੀ ਕੀਤਾ ਜੀ, ਹੱਸੇ ਮਹਾਰਾਜ। ਕਿੱਡੇ ਸੋਹਣੇ ਲੱਗਦੇ ਹੋਣਗੇ ਮਹਾਰਾਜ। ਹਾਂਜੀ, ਕਹਿਓ ਤਾਹੇ ਕਰੁਣਾ ਰੰਗ ਰਸੇ, ਮਹਾਰਾਜ ਕਿਰਪਾ ਦੇ ਰੰਗ ਵਿੱਚ ਆਏ ਤੇ ਬਚਨ ਕੀਤਾ। ਜਾਨੋ ਮਮ ਸੁਤ ਇਹ ਜੋ ਮਰਾਰੀ, ਗੱਜ ਕੇ ਆਖੋ। ਕਹਿੰਦੀ ਮਹਾਰਾਜ ਇਹਦੇ ਮਾਂ ਪਿਓ ਦਾ ਨਹੀਂ ਪਤਾ, ਇਹ ਨਿਨਾਵਾ ਹੈ। ਮਹਾਰਾਜ ਕਹਿੰਦੇ ਨਿਨਾਵਾ ਨਹੀਂ, ਇਹਦਾ ਨਾਮ ਹੈ ਮੁਰਾਰੀ। ਅਤੇ ਸੁਣ ਲੈ, ਇੱਕ ਪੁੱਤਰ ਸਾਡਾ ਮੋਹਣ, ਇੱਕ ਪੁੱਤਰ ਸਾਡਾ ਮੋਹਰੀ, ਇੱਕ ਪੁੱਤਰ ਸਾਡਾ ਮੁਰਾਰੀ, ਇਹ ਵੀ ਸਾਡਾ ਪੁੱਤ ਹੀ ਹੈ। ਕਹਿਣ ਲੱਗੇ, ਗੱਜ ਕੇ ਕਹੋ ਵਾਹਿਗੁਰੂ। ਕਿੱਡੇ ਦਿਆਲੂ ਸੱਚੇ ਪਾਤਸ਼ਾਹ ਜੀ। ਹਾਂਜੀ, ਵਿਆਹਾਇਓ ਤਨੁਜਾ ਸੰਗ ਤੁਮਾਰੀ, ਮਹਾਰਾਜ ਕਹਿੰਦੇ ਅਸੀਂ ਆਪਣੇ ਪੁੱਤ ਨਾਲ ਤੇਰੀ ਧੀ ਵਿਆਹੀ ਹੈ, ਦੱਸ ਤੈਨੂੰ ਕੋਈ ਸ਼ੱਕ ਹੈ। ਹਾਂਜੀ, ਤਬ ਤਨੁਜਾ ਕੋ ਨਾਮ ਮਥੋ ਹੈ, ਮਹਾਰਾਜ ਕਹਿਣ ਲੱਗੇ ਤੇਰੀ ਧੀ ਦਾ ਨਾਮ ਹੈ ਮਥੋ। ਹਾਂਜੀ, ਨਾਮ ਮੁਰਾਰੀ ਜਾਹੇ ਕਥੋ ਹੈ, ਇਹਦਾ ਨਾਮ ਹੈ ਮੁਰਾਰੀ। ਹਾਂਜੀ, ਮਥੋ ਮੁਰਾਰੀ ਸਿਮਰੇ ਨਾਮ, ਗੱਜ ਕੇ ਆਖੋ। ਮਹਾਰਾਜ ਕਹਿਣ ਲੱਗੇ ਪਹਿਲਾਂ ਇਹਨਾਂ ਦੀ ਜੋੜੀ ਜਗਤ ਪ੍ਰਸਿੱਧ ਹੋਏਗੀ, ਤੇ ਸਾਡੇ ਪੁੱਤਰ ਮੁਰਾਰੀ ਦੇ ਨਾਮ ਤੋਂ ਪਹਿਲਾਂ ਤੇਰੀ ਧੀ ਮੱਥੋ ਦਾ ਨਾਮ ਲਿਆ ਕਰਨਗੇ। ਲੋਕ ਮੱਥੋ ਮੁਰਾਰੀ ਕਿਹਾ ਕਰਨਗੇ, ਜਿਹੜਾ ਮੱਥੋ ਮੁਰਾਰੀ ਨੂੰ ਵੀ ਯਾਦ ਕਰੇਗਾ, ਪੂਰਨ ਹੋਏ ਨਰਨ ਕੇ ਕਾਮ, ਉਹਦੇ ਕੰਮ ਵੀ ਪੂਰੇ ਹੋ ਜਾ ਕਰਨਗੇ। ਕਹਿਣ ਲੱਗੇ, ਗੱਜ ਕੇ ਆਖੋ, ਕਿੱਡੀ ਵੱਡੀ ਬਖਸ਼ਿਸ਼ ਕੀਤੀ ਜੀ ਮਹਾਰਾਜ। ਹੁਣ ਐਸੇ ਗੁਰੂ ਦੀ ਸੇਵਾ, ਏਡੇ ਵੱਡੇ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ। ਹਾਂਜੀ, ਅਤੇ ਕਵੀ ਸੰਤੋਖ ਸਿੰਘ ਲਿਖਦੇ ਨਾ, ਮਾੜੇ ਭਾਗਾਂ ਵਾਲਾ ਹੀ ਹੋਏਗਾ ਜਿਹੜਾ ਫਿਰ ਐਸੇ ਗੁਰੂ ਦੇ ਦਰਸ਼ਨ ਨਹੀਂ ਕਰੇਗਾ, ਐਸੇ ਗੁਰੂ ਦੇ ਹਜ਼ੂਰ ਨਹੀਂ ਆਏਗਾ। ਹਾਂਜੀ, ਮਥੋ ਨਾਮ ਆਗੇ ਕਹੇ ਆਛੈ, ਤੇਰੀ ਧੀ ਦਾ ਨਾਮ ਲੋਕ ਪਹਿਲਾਂ ਲਿਆ ਕਰਨਗੇ। ਹਾਂਜੀ, ਨਾਮ ਮੁਰਾਰੀ ਪਾਖ ਹੈ ਪਾਛੈ, ਤੇ ਮੁਰਾਰੀ ਦਾ ਨਾਮ ਪਿੱਛੋਂ ਲਿਆ ਕਰਨਗੇ। ਹਾਂਜੀ, ਨਰ ਪੂਜਹਿੰਗੇ ਮਥੋ ਮੁਰਾਰੀ, ਲੋਕ ਕਿਆ ਕਰਨਗੇ ਮਥੋ ਮੁਰਾਰੀ। ਗੱਜ ਕੇ ਆਖੋ ਵਾਹਿਗੁਰੂ। ਜੋੜੀਆਂ ਹੁੰਦੀਆਂ ਨਾ, ਮਹਾਰਾਜ ਕਹਿੰਦੇ ਜੋੜੀ ਬਣੇਗੀ ਮਥੋ ਤੇ ਮੁਰਾਰੀ। ਹਾਂਜੀ, ਚਿਤ ਚਿੰਤਾ ਦੇਹ ਸ਼ੋਕ ਵਿਸਾਰੀ, ਮਹਾਰਾਜ ਕਹਿੰਦੇ ਚਿੰਤਾ ਛੱਡ ਦੇ ਹੁਣ, ਐਵੇਂ ਨਾ ਚਿੰਤਾ ਕਰੀ ਚੱਲ। ਹਾਂਜੀ, ਇਹ ਦੋਨੋ ਹੋਏ ਭਾਗੇ, ਇਹ ਦੋਵੇਂ ਬੜੇ ਵੱਡੇ ਭਾਗਾਂ ਵਾਲੇ ਹੀ ਮਹਾਰਾਜ ਕਹਿਣ ਲੱਗੇ, ਬੜੇ ਵੱਡੇ ਭਾਗਾਂ ਵਾਲੇ। ਹਾਂਜੀ, ਮੇਰੀ ਪ੍ਰੇਮ ਭਗਤ ਮਹਿ ਪਾਗੇ, ਸਾਡੀ ਪ੍ਰੇਮਾ ਭਗਤੀ ਦੇ ਵਿੱਚ ਲੱਗੇ ਆ ਤੇ ਲੱਗੇ ਹੀ ਰਹਿਣਗੇ, ਵੱਡੇ ਭਾਗਾਂ ਵਾਲੇ ਹੋਣਗੇ। ਹਾਂਜੀ, ਤੂਸ਼ਨ ਹੋਏ ਪੁਨੇ ਘਰ ਗਈ, ਉਹ ਫਿਰ ਚੁੱਪ ਕਰਕੇ ਘਰ ਚਲੇਗੀ ਜੀ, ਫਿਰ ਕੀ ਕਰ ਸਕਦੀ ਸੀ ਉਹ ਜੀ।
दंपत को गुर आग्या दई मथो ते मुरारी नू फिर महाराज ने आग्या दिती जी जाओ भाई गुरु दा नाम लैके बह जाओ तुहाडा घर बार बन जाएगा। हाँ जी मथो मुरारी अब तुम जावो जाओ मथो मुरारी हुण जाओ तुसी। हाँ जी सत्य नाम उपदेश दृढ़ावो आप भी नाम जपो ते दूजियां नू भी जपावो गज के आखो बस जिन्हों गुरु तोरे ना फिर ओहदे च शक्ति आ जांदी संगत जी जिन्हों गुरु तोरे फिर ओहदे कहे होए दा लोकां ते असर पैंदा जी ओहदा कहा होया लोकां दे मन च वसदा जी ते जिहदे ते गुरु दी बख्शिश नहीं है ओहदियां आवाजां भी लोकां नू रौला ही लगदियां जी इंज लगदा जिवें रौला पै रहा जी। सो महाराज सच्चे पातशाह गरीब नवाज जी ने बचन किया महाराज कहिंदे जाओ नाम जपो नाम जपाओ। हाँ जी गुर सिखी जग अदग बिरताव हो गुरु की सिखी का प्रचार करो इत्थे ते अपनी चिंता ही नहीं मुकदी अजकल ते सिखी का प्रचार कौन करता जी पर महाराज ने सच्चे प्रचारक बना के तोरे जी सच्चे प्रचारक। हाँ जी निज ग्रह बसो सदा सुख पाव हो घर विच बसो सुखी रहोगे कहन लगे। हाँ जी तेरो बाक फुरै जम कह है मथो ते मुरारी जो कहोगे वो सच हो जा करेगा कहन लगे गज के आखो वाहिगुरु। हाँ जी बर कै श्राप दे जिस चै है जिन्हों मर्जी वर दे दियो भावें श्राप दे दियो गल सच होवेगी महाराज कहन लगे ये भी छोटी गल थोड़ी हैगी जी। हाँ जी तेरी भगत भरी अब पूरी तुहाडी भगती पूरी हो गई महाराज कहन लगे वेखो किन्नियां बख्शिशां कीतियां जी एक घड़ी पहला वह रोन दिया ही कल्पन दिया सी ना हाथ सी ना पैर सी हुण सारा कुछ ही हैगा जी जीवन ही नवा देता महाराज ने। प्राप्त भई महा गत रूरी सो इस तरीके नाल उन्हां दी गति होई जी गति। हाँ जी तुझ सौ मिले सो भव जल तरै गज के आखो वेखो किन्ना कुछ महाराज मानो व्याह दा सगन ही देंदे आ जी महाराज कहन लगे जिहड़ा तुहानूं मिलेगा ना तुझ सौ मिले सो भव जल तरै संसार तों तर जाएगा कहन लगे। हाँ जी तो कहे वो इस ते क्या परे महाराज कहिंदे हुण इहदे तों परां होर तुहानूं की आखीए कहन लगे। हाँ जी भुगत मुक्त नव तन दिस दैकै विदा करो गमन्यो सुख पैकै बख्शिशां दे के रहमतां करके महाराज ने उन्हां नूं तोरिया बंदा बहिंदा ही नहीं ते बख्शिशां कित्थों मिलणे जी बवे ते बख्शिश मिले जी जिन्हें तहैया ही कर लिया भी मैं बहना नहीं गुरु की हजूरी च खाली रहेगा जी इत्थे जेड़ा बैठेगा जेड़ा आएगा जेड़ा निम्रता नाल रहेगा ओनू कोई कमी नहीं हैगी जी। हाँ जी ग्रह निज बस गुरु सुज करंता बस गुरु की मेहर नाल उन्हां दा घर भी बन गया जी मथों मुरारी रहिंदे सवासां तक गुरु अमरदास जी का जस ही करते रहे जी फिर। हाँ जी मिलियो जे तिस सुख सोप पवंता जेड़ा जेड़ा मथों मुरारी नू मिलिया ना जी ओ भी सुखी हो गया जी गज के आखो वाह बंदे लभदे फिरदे कित्थे सुख मिले जी ते जेड़ा जेड़ा मथों मुरारी नू मिलिया ओ भी सुखी हो गया जी। हाँ जी करे गुरु इव दीनन काम हाँ जी जाते दीन दयाल कहे नाम इस तरह महाराज दीन दुखियां दे काम करदे है कवि संतोख सिंह कहिंदे इसे करके महाराज नू दीन दयाल कहिंदे है दीन दयाल कहिंदे है किन्नी बारी बाणी च दीन दयाल शब्द आया जी दीन दयाल सुन बेनती दीन दयाल नाम आया जी दीन दयाल भरोसे तेरे सब परिवार चढ़ाया बेड़े दीन दयाल। हाँ जी इमतिमंद अनेक उधारे माड़ी मत वालियां दा भी उधार करता महाराज ने जी बड़े बड़े खूंखार दबके मारन वाले भैड़े उन्हां दा भी उधार कर दिता महाराज ने।
हाँ जी जग मह प्रगटो जय जयकार जय जयकार होई जगत बेच जी उत्तर दखण है पुबर पछम जय जयकार जपंथ नरा तरे प्रेम जो सुने सुनावे ए कथा प्रेम धार के जेड़ा सुनावेगा प्रेम धार के जेड़ा ए कथा सुनेगा चार पदार्थ गुर ते पावे गुरु साहब चार पदार्थ उन्हां नूं देणगे गुरु साहब दे घरों उन्हां नूं सब कुछ मिलेगा जी गज के आखो वाहिगुरु सो किड्डी महान है महाराज की कथा जी ये तो बंदे नूं अपने धन भाग जान के सुननी चाहिए पर जिहड़े भाग नहीं ना जी हैगे वह नहीं बह सकता जी वह नहीं सुन सकता जी क्यों भाग नहीं ना हैगे जी वो ये बेचारे क्या करे जां भाग तुर मंदे महाराज की बाणी तुसी भागां वाले हो प्रेम नाल आके बैठ के सुनदे हो सच्चे पातशाह मेहर करन कृपा करन होइयां भुल्लां चुकां दी खिमा बख्शिश करनी प्यार सत्कार नाल गज के बुलाओ फतेह जी वाहिगुरु जी का वाहिगुरु जी की फतेह सो कहो।